बहुत ही सत्कारयोग अध्यापक साथियों और बहुत ही प्यारे विद्यार्थियों, आज दे इस एजुसेट लैक्चर दे विच बहुत ही अहम विषय अज असी लेके तुहाडे रूबरू होण जा रहे हैं। मैं धर्मेंद्र सिंह, साइंस मास्टर सरकारी सीनियर सेकेंडरी स्कूल इकोलाहा, ज़िला लुधियाना, और मेरे नाल सरदार जसवीर सिंह जी सेखों साहब, जो कि साइंस मास्टर ने सरकारी सीनियर सेकेंडरी स्कूल उकसी, ज़िला लुधियाना तो। और बहुत ही प्यारे विद्यार्थियों, जो अज का विषय है ये बहुत ही अहम विषय है। तुहाडे पाठ पुस्तक दे पाठ छेवें विच जिसका नाम है जैविक प्रतिक्रियावां, उस पाठ दे विच एक उपविशा बहुत ही जो अहम मैं मानता हाँ अहम जो उपविशा है वो है मल त्याग। मल त्याग पौधे भी करते हैं, मल त्याग मनुख भी करते हैं। अज इस दे बारे दे विच असी खुल के इस दे उपर चर्चा करांगे, विचार चर्चा करांगे। सो एक बार फिर तुहाडा सारे प्यारे विद्यार्थियों बहुत बहुत स्वागत है। उम्मीद है तुसी अज दे इस लैक्चर नू बहुत ही शिद्दत और बहुत ही लगन दे नाल सुनोगे और इसका प्रयोग आने वाली प्रीख्यावां और अपनी जिंदगी दे विच करोगे। सो सब तो पहला मैं तुहानू दसदा कि जो तुसी छोटिया जमातों दे विच पढ़िया है कि निर्जीव और सजीव वस्तुआं जो होंदियां हन इन्हां दे विच अंतर हुंदा है। जो गुण सजीव वस्तुआं दे विच हुंदे हन ओह गुण निर्जीव वस्तुआं विच नहीं हुंदे। शायद इहो गल्लां हन जो निर्जीव वस्तुआं तो सजीव वस्तुआं नूं वख करदियां हन। मैं जसवीर सिंह जी तो जानना चाहांगा कि वह सर केड़े केड़े गुण हैं जो कि सजीव वस्तुओं के होंगे हैं पर वह निर्जीव वस्तुओं के गुण नहीं होंगे। हाँ जी सर, जे असी सजीवों की गल करिए कुछ विशेषतावान जोड़े ने प्रगटाते हैं जिन्हें करके उन्हों का वखरेवा हों निर्जीव वस्तुओं के नालों। जी जिमें सब तो पहला आप गल करते हैं भी जोड़े सजीव ने वह वाधा दिखाते हैं, ठीक है जी, वह प्रजनन करते जी, वह पोषण प्राप्त करते हैं, ठीक है जी, साह किरिया के नाल उस पोषण तो ऊर्जा प्राप्त करके अपनी जिंदगी के जिहड़े कारज ने वो पूरे करते आ। उन्होंने चाहे वह एक सैली जीव ने या वह बहुत सैली जीव ने, उन्होंने परिवहन प्रणाली भी होंगी आ जी, जिदे नाल जिवें असी अपनी एग्जाम्पल लै लीए, असी अपनी उदाहरण लै लीए, मनुख दे विच लहू गेड़ प्रणाली जिहड़ी हैगी आ परिवहन प्रणाली का काम करती आ। पौद्यां दे विच जिहड़ी जायलम ते फ्लोएम ने जी, जिवें बच्चों ने 9th क्लास के टिशू के बारे पढ़िया होया, ਇਹ ਜਿਹੜੀਆਂ ਨੇਗੀਆਂ ਪਰਿਵਹਨ ਪ੍ਰਣਾਲੀ ਦਾ ਕੰਮ ਕਰਦੀਆਂ ਨੇ। ਅਤੇ ਜਿੰਨੇ ਵੀ ਸਜੀਵ ਨੇ ਉਹ ਸਾਰੀਆਂ ਜੈਵਿਕ ਪ੍ਰਕਿਰਿਆਵਾਂ ਕਰਦੇ ਹੋਏ, ਪੋਸ਼ਣ ਲੈਂਦੇ ਹੋਏ, ਸਾਹ ਕਿਰਿਆ ਕਰਦੇ ਹੋਏ ਪਰਿਵਹਨ ਪ੍ਰਣਾਲੀ ਦੇ ਰਾਹੀਂ ਹੀ ਉਸ ਤੋਂ ਬਾਅਦ ਮਲ ਤਿਆਗ ਵੀ ਕਰਦੇ ਨੇ। ਅਤੇ ਸਾਡਾ ਅੱਜ ਦਾ ਜਿਹੜਾ ਮੁੱਖ ਵਿਸ਼ਾ ਹੈ ਸਜੀਵਾਂ ਦੇ ਵਿੱਚ ਮਲ ਤਿਆਗ ਦੀ ਗੱਲ ਕਰਨੀ ਆ ਅਸੀਂ। ਸੋ ਮੈਂ ਨਾਲ ਦੀ ਨਾਲ ਇਹ ਵੀ ਸਰ ਆਪ ਜੀ ਤੋਂ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਆਪ ਜੀ ਨੇ ਦੱਸਿਆ ਕਿ ਸਜੀਵ ਨਿਰਜੀਵਾਂ ਨਾਲੋਂ ਵੱਖ ਇਸ ਲਈ ਹੁੰਦੇ ਹਨ ਕਿਉਂਕਿ ਉਹ ਪੋਸ਼ਣ ਕਰਦੇ ਹਨ, ਉਹਨਾਂ ਦੇ ਵਿੱਚ ਵਾਧਾ ਹੁੰਦਾ ਹੈ, ਉਹ ਪ੍ਰਜਨਨ ਦੀ ਕਿਰਿਆ ਕਰਦੇ ਹਨ, ਔਰ ਉਹਨਾਂ ਦੇ ਵਿੱਚ ਹੋਰ ਅਜਿਹੀਆਂ ਬਹੁਤ ਸਾਰੀਆਂ ਕਿਰਿਆਵਾਂ ਜਿਵੇਂ ਕਿ ਹਿਲਜੁਲ ਕਰਨੀ, ਇੱਕ ਸਥਾਨ ਤੋਂ ਦੂਜੇ ਸਥਾਨ ਤੱਕ ਜਾ ਸਕਣਾ, ਅਜਿਹੀਆਂ ਬਹੁਤ ਸਾਰੀਆਂ ਕਿਰਿਆਵਾਂ ਕਰਦੇ ਹਨ। ਇਸ ਲਈ ਜਿਹੜੇ ਸਜੀਵ ਪਦਾਰਥ ਹਨ ਉਹ ਨਿਰਜੀਵ ਪਦਾਰਥਾਂ ਨਾਲੋਂ ਵੱਖ ਹੁੰਦੇ ਹਨ। ਹੁਣੇ ਹੁਣੇ ਤੁਸੀਂ ਦੱਸਿਆ ਹੈ ਕਿ ਜੋ ਸਜੀਵ ਪਦਾਰਥ ਹਨ ਉਹਨਾਂ ਦੇ ਵਿੱਚ ਪੋਸ਼ਣ, ਉਹਨਾਂ ਦੇ ਵਿੱਚ ਪਰਸਰ ਪਰਿਵਹਨ, ਉਹਨਾਂ ਦੇ ਵਿੱਚ ਸਾਹ ਕਿਰਿਆ, ਅਜਿਹੀਆਂ ਬਹੁਤ ਸਾਰੀਆਂ ਜਿਹੜੀਆਂ ਮਹੱਤਵਪੂਰਨ ਕਿਰਿਆਵਾਂ ਹੁੰਦੀਆਂ ਹਨ ਜਿਨ੍ਹਾਂ ਦੇ ਸਦਕਾ ਉਹ ਆਪਣੀ ਜੋ ਜ਼ਿੰਦਗੀ ਦਾ ਦਾਰੋਮਦਾਰ ਹੈ ਆਪਣੀ ਜ਼ਿੰਦਗੀ ਦੀਆਂ ਬਾਕੀ ਅੱਗੇ ਚਲਾਉਣ ਲਈ ਇਹਨਾਂ ਕਿਰਿਆਵਾਂ ਨੂੰ ਕਰਦੇ ਹਨ। ਇਹਨਾਂ ਹੀ ਕਿਰਿਆਵਾਂ ਦੇ ਵਿੱਚੋਂ ਇੱਕ ਬਹੁਤ ਹੀ ਮਹੱਤਵਪੂਰਨ ਕਿਰਿਆ ਹੈ ਜਿਸਨੂੰ ਅਸੀਂ ਮਲ ਤਿਆਗ ਆਖਦੇ ਹਾਂ, ਔਰ ਜੋ ਕਿ ਜੈਵਿਕ ਪ੍ਰਕਿਰਿਆਵਾਂ ਪਾਠ ਦੇ ਅਧੀਨ ਉਪ ਜਿਹੜੀ ਹੈਗੀ ਵਿਸ਼ਾ ਹੈ, ਬਹੁਤ ਹੀ ਮਹੱਤਵਪੂਰਨ ਵਿਸ਼ਾ ਹੈ। ਸਰ ਮੈਂ ਸਭ ਤੋਂ ਪਹਿਲਾਂ ਜਾਣਨਾ ਚਾਹਾਂਗਾ ਕਿ ਮਲ ਤਿਆਗ ਜੋ ਪ੍ਰਣਾਲੀ ਹੈ, ਮਲ ਤਿਆਗ ਕਰਨਾ ਜੀਵਾਂ ਦੇ ਵਿੱਚ, ਇਸ ਦੀ ਲੋੜ ਕਿਉਂ ਮਹਿਸੂਸ ਕੀਤੀ ਜਾਂਦੀ ਹੈ, ਇਹ ਇੱਦਾਂ ਦਾ ਕਿਉਂ ਹੈ ਕਿ ਮਲ ਤਿਆਗ ਦੀ ਜ਼ਰੂਰਤ ਪਈ? ਸਰ ਇਸ ਦੇ ਉੱਤਰ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਜਿੰਨੀਆਂ ਵੀ ਜੈਵਿਕ ਪ੍ਰਕਿਰਿਆਵਾਂ ਨੇ ਸਜੀਵ ਨੂੰ ਜ਼ਿੰਦਾ ਰੱਖਣ ਦੇ ਲਈ ਬਹੁਤ ਜ਼ਰੂਰੀ ਨੇ। ਜੇ ਪੋਸ਼ਣ ਕਿਰਿਆ ਦੇ ਰਾਹੀਂ ਅਸੀਂ ਭੋਜਨ ਪ੍ਰਾਪਤ ਕਰਕੇ ਆਪਣਾ ਢਿੱਡ ਭਰਦੇ ਹਾਂ ਅਤੇ ਉਸੇ ਭੋਜਨ ਤੋਂ ਸਾਹ ਕਿਰਿਆ ਦੇ ਰਾਹੀਂ ਉਹਦੇ ਜਿਹੜੀ ਢਾਹ ਕਿਰਿਆਵਾਂ ਹੁੰਦੀਆਂ ਨੇ ਉਹਦੇ ਤੋਂ ਊਰਜਾ ਪ੍ਰਾਪਤ ਕੀਤੀ ਜਾਂਦੀ ਹੈ, ਠੀਕ ਹੈ ਜੀ, ਅਤੇ ਪਰਿਵਹਨ ਦੇ ਰਾਹੀਂ ਇਹ ਜਿਹੜੀ ਊਰਜਾ ਦੇ ਜਿਹੜੇ ਮੋਲੀਕਿਊਲਸ ਨੇ, ਅਣੂ ਬਣਦੇ ਆ, ਜਿਵੇਂ ਏ ਟੀ ਪੀ ਆ ਸਾਡੇ ਲਿਵਿੰਗ ਸਿਸਟਮਸ ਦੇ ਵਿੱਚ,
ਉਹਨਾਂ ਦਾ ਜਿਹੜਾ ਵਾ ਟਰਾਂਸਫਰ ਹੁੰਦਾ ਰਹਿੰਦਾ ਇੱਕ ਸੈੱਲ ਤੋਂ ਦੂਜੇ ਸੈੱਲ ਤੱਕ, ਸੈੱਲ ਦ੍ਰਵ ਦੇ ਰਾਹੀਂ ਵੀ ਹੁੰਦਾ, ਪਰਿਵਹਨ ਦੇ ਰਾਹੀਂ ਪੋਸ਼ਕ ਤੱਤਾਂ ਦੀ ਜਿਹੜੀ ਆ ਸਾਰੇ ਸਰੀਰ ਦੇ ਵਿੱਚ ਜਿਹੜੀ ਆ ਆਵਾਜਾਈ ਕਰਵਾਈ ਜਾਂਦੀ ਆ। ਠੀਕ ਹੈ ਜੀ। ਸਾਹ ਕਿਰਿਆ ਦੇ ਦੌਰਾਨ ਜਿੱਥੇ ਸਾਨੂੰ ਊਰਜਾ ਪ੍ਰਾਪਤ ਹੁੰਦੀ ਆ, ਪੋਸ਼ਕ ਤੱਤ ਮਿਲਦੇ ਆ ਜਿਹਦੇ ਨਾਲ ਸਾਡੇ ਸਰੀਰ ਦੇ ਨਵੇਂ ਸੈੱਲਾਂ ਦਾ ਨਿਰਮਾਣ ਹੁੰਦਾ, ਅਤੇ ਉੱਥੇ ਨਾਲ ਹੀ ਕੁਝ ਫੋਕਟ ਪਦਾਰਥ ਵੀ ਪੈਦਾ ਹੁੰਦੇ ਨੇ ਜਿਹੜੇ ਸਾਡੇ ਸਰੀਰ ਦੇ ਲਈ ਬਿਲਕੁਲ ਹੀ ਫਾਲਤੂ ਹੁੰਦੇ ਆ, ਬੇਲੋੜੇ ਪਦਾਰਥ ਹੁੰਦੇ ਹਨ। ਤਾਂ ਸਾਡੇ ਸਰੀਰ ਨੂੰ ਇਹਨਾਂ ਤੋਂ ਨਿਪਟਾਰਾ ਪਾਉਣ ਦੇ ਲਈ, ਛੁਟਕਾਰਾ ਪ੍ਰਾਪਤ ਕਰਨ ਦੇ ਲਈ ਇੱਕ ਖਾਸ ਤਰ੍ਹਾਂ ਦੀ ਪ੍ਰਣਾਲੀ ਦੀ ਜ਼ਰੂਰਤ ਹੈ ਜਿਹੜੀ ਸਾਡੇ ਅੰਦਰ ਮਲ ਤਿਆਗ ਪ੍ਰਣਾਲੀ ਦਾ ਕੰਮ ਕਰਦੀ ਹੈ। ਇਗਜ਼ਾਮਪਲ ਦੇ ਵਜੋਂ ਆਪਾਂ ਦੇਖ ਸਕਦੇ ਹਾਂ, ਜਿਵੇਂ ਅਸੀਂ ਸਾਹ ਕਿਰਿਆ ਦੇ ਦੌਰਾਨ ਜਿਹੜੀ ਕਾਰਬਨ ਡਾਈਆਕਸਾਈਡ ਪੈਦਾ ਹੋ ਰਹੀ ਆ ਉਸਦਾ ਛੁਟਕਾਰਾ ਅਸੀਂ ਪਾਚਨ ਪ੍ਰਣਾਲੀ ਦੇ ਨਾਲ ਕਰ ਲੈਂਦੇ ਹਾਂ, ਅਤੇ ਵਾਧੂ ਜਾਂ ਅਣਪਚਿਆ ਜਿਹੜਾ ਭੋਜਨ ਹੁੰਦਾ ਉਹ ਸਾਡੀ ਪਾਚਨ ਪ੍ਰਣਾਲੀ ਹੈ ਜਿਹੜੀ ਉਸਦੇ ਅਖੀਰਲੇ ਪੜਾਅ ਜਿਹਨੂੰ ਅਸੀਂ ਵੱਡੀ ਅੰਦਰ ਕਹਿੰਦੇ ਹਾਂ ਉਸਦੇ ਰਾਹੀਂ ਸਰੀਰ ਤੋਂ ਬਾਹਰ ਸੁੱਟ ਦਿੰਦੇ ਹਾਂ ਠੋਸ ਰੂਪ ਦੇ ਵਿੱਚ। ਅਤੇ ਸਾਡੇ ਭੋਜਨ ਦਾ ਜ਼ਿਆਦਾਤਰ ਹਿੱਸਾ ਜੇ ਆਪਾਂ ਦੇਖੀਏ ਤਾਂ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਤਰਲ ਜਾਂ ਪਾਣੀ ਦੇ ਰੂਪ ਦੇ ਵਿੱਚ ਹੁੰਦਾ, ਜਿਸ ਕਰਕੇ ਇਸ ਵਾਧੂ ਤਰਲ ਦੀ ਅਤੇ ਪਾਣੀ ਦੀ ਸਾਡੇ ਸਰੀਰ ਦੇ ਵਿੱਚੋਂ ਨਿਪਟਾਰੇ ਦੀ ਜ਼ਰੂਰਤ ਹੁੰਦੀ ਹੈ। ਮੈਨੂੰ ਸਰ ਇੱਕ ਗੱਲ ਤੁਹਾਡੇ ਇਸ ਦੱਸਣ ਦੇ ਦੌਰਾਨ ਹੁਣੇ ਹੁਣੇ ਮੇਰੇ ਜ਼ਿਹਨ ਦੇ ਵਿੱਚ ਆਈ ਹੈ, ਉਹ ਗੱਲ ਇਹ ਹੈ ਪਿਆਰੇ ਵਿਦਿਆਰਥੀਓ, ਤੁਸੀਂ ਵੇਖਦੇ ਹੋ ਕਿ ਆਪਣੇ ਘਰਾਂ ਦੇ ਵਿੱਚ ਅਸੀਂ ਰੋਜ਼ਮਰ੍ਹਾ ਦੀ ਜ਼ਿੰਦਗੀ ਦੇ ਵਿੱਚ ਪਾਣੀ ਨੂੰ ਵੱਖ ਵੱਖ ਰੂਪ ਦੇ ਵਿੱਚ ਜੋ ਹੈ ਇਸਤੇਮਾਲ ਕਰਦੇ ਹਾਂ। ਪਾਣੀ ਆਪਾਂ ਨਹਾਉਣ ਲਈ ਇਸਤੇਮਾਲ ਕਰਦੇ ਹਾਂ, ਭੋਜਨ ਪਕਾਉਣ ਲਈ, ਸਬਜ਼ੀਆਂ ਨੂੰ ਜਾਂ ਹੋਰ ਚੀਜ਼ਾਂ ਨੂੰ ਧੋਣ ਲਈ ਇਸਤੇਮਾਲ ਕਰਦੇ ਹਾਂ। ਆਪਾਂ ਵੇਖਦੇ ਹਾਂ ਜਦੋਂ ਸਾਰਾ ਪਾਣੀ ਆਪਾਂ ਇਸਤੇਮਾਲ ਕਰਦੇ ਹਾਂ ਵੱਖ ਵੱਖ ਕੰਮਾਂ ਦੇ ਲਈ, ਤਾਂ ਤੁਹਾਨੂੰ ਪਤਾ ਕਿ ਆਪਣੇ ਘਰਾਂ ਦੇ ਵਿੱਚ ਔਰ ਘਰਾਂ ਦੇ ਆਸ ਪਾਸ ਜੋ ਹੈ ਨਾਲੀਆਂ ਬਣੀਆਂ ਹੁੰਦੀਆਂ ਹਨ, ਕੁਝ ਚੈਂਬਰ ਕੁਝ ਗਟਰਸ ਬਣੇ ਹੁੰਦੇ ਹਨ, ਜਿਨ੍ਹਾਂ ਦੇ ਵਿੱਚੋਂ ਇਹ ਵਰਤਿਆ ਹੋਇਆ ਪਾਣੀ ਜੋ ਕਿ ਮੈਲਾ ਹੋ ਗਿਆ ਹੁੰਦਾ ਹੈ, ਜੋ ਕਿ ਫੋਕਟ ਦਾ ਰੂਪ ਲੈ ਚੁੱਕਿਆ ਹੁੰਦਾ ਹੈ, ਉਸਦਾ ਜਿਹੜਾ ਨਿਕਾਸ ਹੈ ਜੇਕਰ ਉਹ ਨਹੀਂ ਹੁੰਦਾ ਤਾਂ ਬਹੁਤ ਸਾਰੀਆਂ ਜਿਹੜੀਆਂ ਇੱਦਾਂ ਦੀਆਂ ਸਮੱਸਿਆਵਾਂ ਖੜੀਆਂ ਹੋ ਜਾਂਦੀਆਂ ਹਨ, ਜਿਸਦਾ ਸਿੱਧਾ ਸਿੱਧਾ ਜਿਹੜਾ ਹੈ ਉਹ ਲਿੰਕ ਸਾਡੀ ਸਿਹਤ ਨਾਲ ਵੀ ਹੋ ਸਕਦਾ, ਸਾਡੇ ਵਾਤਾਵਰਨ ਨਾਲ ਹੋ ਸਕਦਾ। ਸੋ ਇਸ ਲਈ ਆਪਾਂ ਜਦੋਂ ਤੱਕ ਉਸ ਫੋਕਟ ਪਦਾਰਥ ਦਾ ਜਿਹੜਾ ਪਾਣੀ ਦੇ ਵਿੱਚ ਅਸੀਂ ਫੋਕਟ ਕਰ ਦਿੱਤਾ ਹੈ ਜਾਂ ਜਿਸ ਨੂੰ ਆਪਾਂ ਕਿ ਦੂਸ਼ਿਤ ਪਾਣੀ ਆਖਦੇ ਹਾਂ, ਉਸਦਾ ਜੇ ਪ੍ਰੋਪਰ ਢੰਗ ਦੇ ਨਾਲ ਸਹੀ ਢੰਗ ਦੇ ਨਾਲ ਜੇ ਉਹਦਾ ਨਿਕਾਸ ਨਹੀਂ ਕਰਾਂਗੇ ਤਾਂ ਅਨੇਕਾਂ ਸਮੱਸਿਆਵਾਂ ਜਿਹੜੀਆਂ ਉਹ ਖੜੀਆਂ ਹੋ ਜਾਣਗੀਆਂ। ਬਿਲਕੁਲ ਇਹੀ ਜੋ ਸਰ ਜੀ ਦੇ ਦੱਸਣ ਦੇ ਅਨੁਸਾਰ ਇਹ ਗੱਲ ਇੱਥੇ ਵਾਜਿਬ ਹੈ ਕਹਿਣੀ ਬਣਦੀ ਹੈ ਕਿ ਮਲ ਤਿਆਗ ਦੀ ਜ਼ਰੂਰਤ ਕਿਉਂ ਪਈ। ਮਲ ਤਿਆਗ ਦੀ ਜ਼ਰੂਰਤ ਇਸ ਲਈ ਪੈਂਦੀ ਹੈ ਕਿ ਜੋ ਸਰੀਰ ਦੇ ਵਿੱਚ ਵਾਧੂ ਫੋਕਟ ਪਦਾਰਥ ਜੋ ਬਣ ਚੁੱਕਿਆ ਹੈ, ਜੋ ਸਰੀਰ ਨੇ ਊਰਜਾ ਲੈਣੀ ਸੀ ਉਹ ਲੈ ਲਈ, ਬਾਕੀ ਜੋ ਪਦਾਰਥ ਫੋਕਟ ਦੇ ਰੂਪ ਦੇ ਵਿੱਚ ਉਸਦਾ ਬਾਹਰ ਕੱਢਣਾ ਜ਼ਰੂਰੀ ਹੈ। ਜੇਕਰ ਉਹ ਬਾਹਰ ਨਹੀਂ ਨਿਕਲਦਾ ਤਾਂ ਅਨੇਕਾਂ ਅਜਿਹੇ ਵਿਕਾਰ ਸਾਡੇ ਸਰੀਰ ਦੇ ਵਿੱਚ ਪੈਦਾ ਹੋ ਸਕਦੇ ਹਨ ਜੋ ਕਿ ਸਿੱਧਾ ਸਿੱਧਾ ਅੱਗੋਂ ਜਾ ਕੇ ਸਾਡੀ ਜਿਹੜੀ ਹੈ ਉਹ ਮੌਤ ਦਾ ਕਾਰਨ ਬਣ ਸਕਦੇ ਹਨ। ਹੁਣ ਜਿਹੜਾ ਟੌਪਿਕ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਮਲ ਤਿਆਗ ਆ, ਮਲ ਤਿਆਗ ਉਹ ਜੈਵਿਕ ਕਿਰਿਆ ਹੁੰਦੀ ਹੈ ਜਿਸ ਵਿੱਚ ਹਾਨੀਕਾਰਕ ਢਾਹ ਅਨੁਸਾਰ ਵਾਧੂ ਪਦਾਰਥਾਂ ਨੂੰ ਸਰੀਰ ਦੇ ਵਿੱਚੋਂ ਬਾਹਰ ਸੁੱਟਿਆ ਜਾਂਦਾ ਹੈ, ਚਾਹੇ ਉਹ ਕਿਸੇ ਵੀ ਕਿਸਮ ਦੇ ਰੂਪ ਦੇ ਵਿੱਚ ਹੋਣ, ਚਾਹੇ ਉਹ ਗੈਸੀ ਪਦਾਰਥ ਹੋਣ ਜਿਹੜੇ ਸਾਡੇ ਸਰੀਰ ਦੇ ਵਿੱਚ ਫਾਲਤੂ ਨੇ ਵਾਧੂ ਨੇ, ਚਾਹੇ ਕੋਈ ਨਮਕ ਨੇ ਜਿਵੇਂ ਲਿਵਰ ਦੁਆਰਾ ਪੈਦਾ ਕੀਤੇ ਜਾਂਦੇ ਨੇ ਬਾਇਲ ਸਾਲਟਸ ਨੇ, ਉਹਨਾਂ ਦਾ ਨਿਪਟਾਰਾ ਕਰਿਆ ਜਾਂਦਾ ਵੱਡੀ ਆਂਦਰ ਦੁਆਰਾ, ਸਾਡੇ ਜਿਹੜਾ ਮਲ ਆ ਉਹਦੇ ਰਾਹੀਂ ਠੋਸ ਮਲ ਦੇ ਰਾਹੀਂ ਜਿਹੜਾ ਬਾਹਰ ਕੱਢਿਆ ਜਾਂਦਾ, ਅਤੇ ਕਾਫੀ ਸਾਰੇ ਹੋਰ ਇਹੋ ਜਿਹੇ ਪਦਾਰਥ ਨੇ ਜਿਨ੍ਹਾਂ ਦੇ ਬਾਰੇ ਆਪਾਂ ਅੱਗੇ ਡਿਸਕਸ ਕਰਨ ਲੱਗੇ ਹਾਂ। ਸਰ ਮੈਂ ਇੱਕ ਗੱਲ ਜਾਣਨੀ ਚਾਹਾਂਗਾ ਕਿ ਹੁਣੇ ਹੁਣੇ ਤੁਸੀਂ ਦੱਸਿਆ ਕਿ ਜਿਵੇਂ ਵਾਧੂ ਕਿਸਮ ਦੇ ਨਮਕ ਜਿਨ੍ਹਾਂ ਦੀ ਹੁਣ ਜ਼ਰੂਰਤ ਨਹੀਂ ਰਹੀ ਸਰੀਰ ਨੂੰ, ਜਾਂ ਕੁਝ ਇੱਦਾਂ ਦੇ ਪਦਾਰਥਾਂ ਨੂੰ ਬਾਹਰ ਸੁੱਟਣਾ ਹੀ ਮਲ ਤਿਆਗ ਹੈ, ਕਿ ਜੋ ਪਸੀਨਾ ਸਾਨੂੰ ਆਉਂਦਾ ਹੈ ਰੂਮ ਛਿੱਦਰਾਂ ਰਾਹੀਂ, ਜੋ ਪਸੀਨਾ ਅਸੀਂ ਦੇਖਦੇ ਹਾਂ ਮਹਿਸੂਸ ਕਰਦੇ ਹਾਂ ਸਾਨੂੰ ਪਸੀਨਾ ਆਉਂਦਾ ਹੈ, ਕਿ ਉਹ ਵੀ ਮਲ ਤਿਆਗ ਦੇ ਰਾਹੀਂ ਇੱਕ ਉਸਦਾ ਕੀ ਪਹਿਲੂ ਹੈ, ਕਿ ਉਹਦਾ ਹਿੱਸਾ ਹੈ ਪਸੀਨਾ ਵੀ? ਹਾਂਜੀ ਸਰ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਅਤੇ ਇਸ ਦੇ ਬਾਰੇ ਆਪਾਂ ਥੋੜ੍ਹੇ ਸਮੇਂ ਦੇ ਵਿੱਚ ਹੀ ਵਿਚਾਰ ਕਰਨ ਲੱਗੇ ਹਾਂ ਵੀ ਸਾਡੇ ਸਰੀਰ ਦੇ ਵਿੱਚ ਮਲ ਤਿਆਗ ਦੇ ਕਿਹੜੇ ਕਿਹੜੇ ਖਾਸ ਅੰਗ ਹਨ ਅਤੇ ਉਹਨਾਂ ਦਾ ਕੀ ਕਾਰਜ ਹੈ। ਜੀ, ਹੁਣ ਜਿਵੇਂ ਆਪਾਂ ਬੱਚੇ ਉਹ ਪੜ੍ਹ ਹੀ ਰਹੇ ਹਾਂ ਆਪਣੇ ਸਕਰੀਨ ਦੇ ਉੱਪਰ, ਭਿੰਨ ਭਿੰਨ ਜੀਵ ਜਿਹੜੇ ਨੇ ਉਹ ਮਲ ਤਿਆਗ ਕਰਨ ਦੇ ਲਈ ਅਲੱਗ ਅਲੱਗ ਯੁਕਤਾਂ ਜਿਹੜੇ ਆ ਵਰਤੋਂ ਕਰਦੇ ਉਹਨਾਂ ਦੀਆਂ, ਅਤੇ ਜੇ ਅਸੀਂ ਗੱਲ ਕਰੀਏ ਜਿੰਨੇ ਵੀ ਇੱਕ ਸੈਲੀ ਜੀਵ ਨੇ, ਅਮੀਬਾ ਹੋ ਗਿਆ, ਪੈਰਾਮੇਸ਼ੀਅਮ ਹੋ ਗਿਆ, ਠੀਕ ਆ ਜੀ, ਇਹਨਾਂ ਨੇ ਜੇ ਮਲ ਤਿਆਗ ਕਰਨਾ, ਜਿਵੇਂ ਇਹ ਪਾਣੀ ਦੇ ਵਿੱਚ ਹੀ ਆਪਣਾ ਨਿਵਾਸ ਸਥਾਨ ਇਹਨਾਂ ਦਾ ਹੁੰਦਾ, ਤਾਂ ਇਹ ਆਪਣੇ ਸਰੀਰ ਦੇ ਵਿੱਚੋਂ ਜਿਹੜੇ ਫਾਲਤੂ ਪਦਾਰਥ ਨੇ ਉਹ ਪ੍ਰਸਾਰਿਤ ਕਰਦੇ ਨੇਗੇ ਆਪਣੀ ਜਿਹੜੇ ਇੱਕ ਸੈੱਲ ਦੀ ਜਿਹੜੀ ਸਤਾ ਹੈਗੀ ਆ ਸੈੱਲ ਝਿੱਲੀ ਦੇ ਰਾਹੀਂ ਹੀ ਬਾਹਰ ਛੱਡ ਦਿੰਦੇ ਨੇ, ਅਤੇ ਜਿਹੜੇ ਜਟਿਲ ਬਹੁਤ ਸੈਲੀ ਜੀਵ ਨੇ ਇਸ ਕੰਮ ਨੂੰ ਪੂਰਾ ਕਰਨ ਦੇ ਲਈ ਖਾਸ ਤਰ੍ਹਾਂ ਨਾਲ ਵਿਕਸਿਤ ਅੰਗ ਜਿਹੜੇ ਨੇ, ਅੰਗ ਪ੍ਰਣਾਲੀਆਂ ਜਿਹੜੀਆਂ ਨੇ
ਉਹਨਾਂ ਦਾ ਉਪਯੋਗ ਕਰਦੀਆਂ ਹਨ। ਮੈਂ ਜਸਵੀਰ ਸਰ ਜੀ, ਮੈਂ ਤੁਹਾਡੇ ਕੋਲ ਇੱਕ ਗੱਲ ਜਾਣਨੀ ਚਾਹਾਂਗਾ ਕਿ ਹੁਣੇ ਹੁਣੇ ਤੁਸੀਂ ਦੱਸਿਆ ਹੈ ਕਿ ਇੱਕ ਸੈਲੀ ਜਿਹੜੇ ਜੀਵ ਨੇ ਉਹ ਆਪਣੇ ਜਿਹੜੀ ਸੈੱਲ ਝਿੱਲੀ ਦੇ ਰਾਹੀਂ ਜਿਹੜੀ ਪ੍ਰਸਰਣ ਦੀ ਵਿਧੀ ਨੂੰ ਕਰਦੇ ਹਨ। ਇਹ ਜਿਹੜੇ ਜਟਲ ਤੁਸੀਂ ਦੱਸਿਆ ਕਿ ਬਹੁਤ ਸਾਰੇ ਜੀਵ, ਇਹਨਾਂ ਦੀਆਂ ਕੁਝ ਉਦਾਹਰਣਾਂ ਜੇ ਸਾਡੇ ਤੁਸੀਂ ਵਿਦਿਆਰਥੀਆਂ ਨੂੰ ਦੇਵੋ ਤਾਂ ਸ਼ਾਇਦ ਆਪਣੀ ਜਿਹੜੀ ਗੱਲ ਹੈ ਉਹ ਹੋਰ ਸੌਖੇ ਢੰਗ ਨਾਲ ਆਪਾਂ ਜਿਹੜਾ ਹੈ ਉਸਦਾ ਖੁਲਾਸਾ ਕਰ ਸਕਾਂਗੇ। ਬਿਲਕੁਲ ਜੀ ਸਰ, ਕੋਕਰੋਚ ਬੇਟਾ ਸਭ ਨੇ ਦੇਖਿਆ ਹੋਇਆ। ਕੋਕਰੋਚ ਦੇ ਵਿੱਚ ਇੱਕ ਖਾਸ ਤਰ੍ਹਾਂ ਦੇ ਅੰਗ ਜਿਹੜੇ ਨੇ ਵਿਕਸਿਤ ਹੋਏ ਹੁੰਦੇ ਆ, ਜਿਹਨਾਂ ਨੂੰ ਅਸੀਂ ਫਲੇਮ ਸੈੱਲ ਕਹਿੰਦੇ ਹਾਂ, ਜਿਹਦੇ ਰਾਹੀਂ ਉਹ ਆਪਣਾ ਜਿਹੜਾ ਵਾ ਮਲ ਤਿਆਗਦੇ ਆ, ਬਾਹਰ ਛੱਡਦੇ ਨੇ। ਸਾਡੇ ਅੰਦਰ ਇਸ ਕੰਮ ਨੂੰ ਕਰਨ ਦੇ ਲਈ ਅਲੱਗ ਅਲੱਗ ਅੰਗ ਨੇ। ਸਭ ਤੋਂ ਅਹਿਮ ਅਸੀਂ ਦੇਖਦੇ ਹਾਂ ਸਾਡੇ ਅੰਦਰ ਗੁਰਦੇ ਨੇ, ਜਿਹੜੇ ਗੁਰਦਿਆਂ ਦਾ ਕੰਮ ਆ ਸਾਡੇ ਲਹੂ ਨੂੰ ਛਾਨਣਾ। ਉਸਦੇ ਵਿੱਚੋਂ ਜਿਹੜੇ ਨਾਈਟ੍ਰੋਜਨ ਯੁਕਤ ਜਿਹੜੇ ਫਾਲਤੂ ਪਦਾਰਥ ਨੇ ਉਹਨਾਂ ਨੂੰ ਸਾਡੇ ਸਰੀਰ ਦੇ ਵਿੱਚੋਂ ਬਾਹਰ ਕੱਢਣਾ, ਫਿਲਟਰ ਕਰਦੇ ਨੇਗੇ, ਪੁਣਦੇ ਨੇ, ਇੱਕ ਤਰ੍ਹਾਂ ਨਾਲ ਛਾਣਦੇ ਨੇ, ਫਿਲਟਰੀਕਰਨ ਕਰਦੇ ਆ ਉਸਦਾ। ਹਾਂ ਬਿਲਕੁਲ, ਇਸੇ ਤਰੀਕੇ ਨਾਲ ਮੈਂ ਇਸ ਗੱਲ ਨੂੰ ਆਪਣੇ ਘਰ ਦੇ ਨਾਲ ਜੋੜਨਾ ਚਾਹਾਂਗਾ। ਬੇਟੇ ਤੁਸੀਂ ਵੇਖਿਆ ਜਦੋਂ ਤੁਹਾਡੇ ਘਰ ਦੇ ਵਿੱਚ ਤੁਹਾਡੀ ਮਾਤਾ ਜੀ ਦਾ ਤੁਹਾਡੇ ਘਰ ਦੇ ਵਿੱਚ ਕੋਈ ਵੱਡਾ ਚਾਹ ਬਣਾਉਂਦੇ ਨੇ, ਤਾਂ ਚਾਹ ਜਦੋਂ ਬਣ ਜਾਂਦੀ ਹੈ ਤੁਸੀਂ ਵੇਖਦੇ ਹੋ ਉਸ ਚਾਹ ਨੂੰ ਚਾਹ ਪੁਣਨੀ ਦੇ ਰਾਹੀਂ ਪੁਣਿਆ ਜਾਂਦਾ ਹੈ, ਔਰ ਜੋ ਸ਼ੁੱਧ ਜੇ ਉਹ ਜਿਸ ਨੂੰ ਅਸੀਂ ਪੀਣਾ ਹੁੰਦਾ ਹੈ ਉਹ ਗਲਾਸ ਵਿੱਚ ਆ ਜਾਂਦੀ ਹੈ ਜਾਂ ਜਿਸ ਭਾਂਡੇ ਵਿੱਚ ਉਸ ਨੂੰ ਪੁਣਿਆ ਜਾਂਦਾ ਹੈ, ਔਰ ਜੋ ਚਾਹ ਪੱਤੀ ਰਹਿ ਜਾਂਦੀ ਹੈ ਉਸ ਨੂੰ ਅਸੀਂ ਵਾਧੂ ਪਦਾਰਥ ਦੇ ਤੌਰ 'ਤੇ ਪਿਆਰੇ ਬੱਚੇ ਉਹ ਸੁੱਟ ਦਿੰਦੇ ਹਾਂ। ਜੇ ਅਜਿਹਾ ਨਹੀਂ ਕਰਾਂਗੇ ਤਾਂ ਸਾਰਾ ਕੁਝ ਉਹ ਇਸ ਤਰੀਕੇ ਨਾਲ ਹੋ ਜਾਏਗਾ ਜੋ ਕਿ ਸਾਡੀ ਬੋਡੀ ਵਿੱਚ ਜਾ ਕੇ ਉਹ ਚੰਗੀ ਤਰ੍ਹਾਂ ਜਿਹੜਾ ਹੈ ਜਜ਼ਬ ਨਹੀਂ ਹੋ ਪਾਏਗਾ। ਮੈਂ ਜਸਵੀਰ ਸਾਹਿਬ ਆਪ ਜੀ ਤੋਂ ਇਹ ਵੀ ਗੱਲ ਜਾਣਨੀ ਚਾਹਾਂਗਾ ਕਿ ਗੁਰਦੇ ਹੀ ਸਿਰਫ ਅਜਿਹੇ ਅੰਗ ਹਨ ਸਾਡੇ ਮਨੁੱਖੀ ਸਰੀਰ ਦੇ ਵਿੱਚ ਜੋ ਕਿ ਮਲ ਤਿਆਗ ਕਰਦੇ ਹਨ, ਕੀ ਕੋਈ ਹੋਰ ਅੰਗ ਵੀ ਹੈਗੇ ਨੇ ਜਿਹੜੇ ਕਿ ਮਲ ਤਿਆਗ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਉਂਦੇ ਹਨ? ਸਾਨੂੰ ਉਹਨਾਂ ਦੇ ਬਾਰੇ ਵੀ ਤੁਸੀਂ ਥੋੜ੍ਹਾ ਜਿਹਾ ਤਫਸੀਲ ਦੇ ਨਾਲ ਬੱਚਿਆਂ ਦੇ ਨਾਲ ਚਾਨਣਾ ਪਾਏ। ਜੀ ਸਰ, ਗੁਰਦਿਆਂ ਦੇ ਬਾਰੇ ਆਪਾਂ ਡਿਸਕਸ ਕਰ ਹੀ ਲਿਆ ਵੀ ਇਹ ਸਾਡੇ ਲਹੂ ਨੂੰ ਛਾਣਦੇ ਆ, ਲਹੂ ਦੇ ਵਿੱਚੋਂ ਨਾਈਟ੍ਰੋਜਨ ਯੁਕਤ ਫਾਲਤੂ ਪਦਾਰਥਾਂ ਨੂੰ ਅਲੱਗ ਕਰਦੇ ਆ। ਸਾਡੇ ਅੰਦਰ ਪੰਜ ਇਹੋ ਜਿਹੇ ਅੰਗ ਨੇ ਜਿਹੜੇ ਪਛਾਣੇ ਗਏ ਨੇ ਜਿਹੜੇ ਮਲ ਤਿਆਗ ਕਰਨ ਦੇ ਵਿੱਚ ਸਾਡੀ ਸਹਾਇਤਾ ਕਰਦੇ ਆ। ਗੁਰਦਿਆਂ ਦਾ ਹੋ ਗਿਆ, ਦੂਜੇ ਨੰਬਰ 'ਤੇ ਆ ਗਿਆ ਜਿਗਰ। ਹੁਣ ਜਿਗਰ ਜਿਹੜਾ ਹੈਗਾ ਵਾ ਸਾਡੇ ਪਾਚਨ ਪ੍ਰਣਾਲੀ ਦਾ, ਸਾਡੇ ਸਰੀਰ ਦਾ ਇੱਕ ਅਹਿਮ ਅੰਗ ਆ, ਜਿੱਥੇ ਇਹ ਪਾਚਕ ਪਾਚਨ ਦੇ ਵਿੱਚ ਸਹਾਇਤਾ ਕਰਨ ਦੇ ਲਈ ਕੁਝ ਰਸ ਪੈਦਾ ਕਰਦਾ, ਜਿਹਨੂੰ ਅਸੀਂ ਬਾਇਲ ਜੂਸ ਕਹਿ ਦਿੰਦੇ ਹਾਂ, ਠੀਕ ਆ ਜੀ, ਅਤੇ ਗਾਲ ਬਲੈਡਰ ਦੇ ਵਿੱਚ ਉਹ ਸਟੋਰ ਹੁੰਦਾ। ਉਸ ਦੇ ਨਾਲ ਨਾਲ ਹੀ ਜਿਗਰ ਦੇ ਅੰਦਰ ਸਾਡੇ ਜਿਹੜੇ ਲਾਲ ਰਕਤਾਣੂ ਨੇ ਜਿਨ੍ਹਾਂ ਦੀ ਉਮਰ ਪੂਰੀ ਹੋ ਚੁੱਕੀ ਹੁੰਦੀ ਆ, ਜਿਵੇਂ ਇੱਕ ਔਸਤ ਲਾਲ ਰਕਤਾਣੂ ਜਿਹੜਾ 120 ਦਿਨਾਂ ਦੇ ਲਈ ਕਾਰਜਸ਼ੀਲ ਰਹਿ ਸਕਦਾ, ਉਸ ਤੋਂ ਬਾਅਦ ਜਿਹੜੀ ਹੈਗੀ ਆ ਉਹਦੀ ਜਿਹੜੀ ਆ ਕਾਰਜਸ਼ੀਲਤਾ ਖਤਮ ਹੋ ਜਾਂਦੀ ਆ, ਤਾਂ ਉਹੋ ਜਿਹੜੇ ਲਾਲ ਰਕਤਾਣੂ ਨੇ ਜਾਂ ਜਿਨ੍ਹਾਂ ਦੇ ਅੰਦਰ ਕੋਈ ਇਨਫੈਕਸ਼ਨ ਵਗੈਰਾ ਹੋ ਚੁੱਕੀ ਹੁੰਦੀ ਆ, ਖਰਾਬ ਹੋ ਚੁੱਕੇ ਹੁੰਦੇ ਨੇ ਕਿਸੇ ਨਾ ਕਿਸੇ ਕਾਰਨ ਦੇ ਕਰਕੇ, ਉਹਨਾਂ ਨੂੰ ਉੱਥੇ ਤੋੜਿਆ ਜਾਂਦਾ ਅਤੇ ਉਹਨਾਂ ਦੇ ਵਿੱਚੋਂ ਜਿਹੜੇ ਨੇਗੇ ਫੋਕਟ ਪਦਾਰਥ ਜਿਹੜੇ ਨੇ ਲਿਵਰ ਦੇ ਵਿੱਚ ਕੱਢੇ ਜਾਂਦੇ ਨੇ, ਅਤੇ ਕਾਫੀ ਸਾਰੇ ਜੇ ਆਪਾਂ ਦੇਖੀਏ ਸਾਡਾ ਜਿਹੜਾ ਮੂਤਰ ਆ, ਯੂਰਿਨ ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਕਹਿੰਦੇ ਹਾਂ, ਉਹਦੇ ਵਿੱਚ ਜਿਹੜੇ ਨਾਈਟ੍ਰੋਜਨ ਯੁਕਤ ਪਦਾਰਥ ਨਿਕਲਦੇ ਆ, ਯੂਰੀਆ, ਯੂਰਿਕ ਐਸਿਡ, ਇਹ ਜਿਹੜਾ ਹੈਗਾ ਯੂਰੀਆ ਜ਼ਿਆਦਾਤਰ ਕਿੱਥੇ ਬਣ ਰਿਹਾ ਸਾਡੇ ਸਰੀਰ ਦੇ ਅੰਦਰ? ਜਿਗਰ ਦੇ ਵਿੱਚ ਬਣਦਾ। ਲਿਵਰ ਦੇ ਵਿੱਚ ਜਿਹੜਾ ਯੂਰੀਆ ਦੀ ਜਿਹੜੀ ਆ ਉਹ ਉਤਪਾਦਨ ਹੁੰਦਾ। ਇਹ ਸਭ ਤੋਂ ਜ਼ਹਿਰੀਲਾ ਜਿਹੜਾ ਫੋਕਟ ਪਦਾਰਥ ਦੇ ਵਿੱਚੋਂ ਇੱਕ ਆ ਜਾਂਦਾ, ਜਿਸ ਨੂੰ ਸਰੀਰ ਦੇ ਵਿੱਚੋਂ ਬਾਹਰ ਕੱਢਣਾ ਅਤਿਅੰਤ ਜ਼ਰੂਰੀ ਆ। ਅਗਲੇ ਜਿਹੜੇ ਮਲ ਤਿਆਗ ਦੇ ਅੰਗ ਹਨ ਉਹ ਹੈਗੇ ਆ ਫੇਫੜੇ। ਫੇਫੜਿਆਂ ਦਾ ਜਿਵੇਂ ਬੱਚਿਆਂ ਨੂੰ ਪਤਾ ਹੀ ਆ, ਅਸੀਂ ਸਾਹ ਲੈਣ ਦੇ ਲਈ ਸਾਹ ਪ੍ਰਣਾਲੀ ਦੇ ਸਾਡੇ ਅਹਿਮ ਅੰਗ ਨੇ। ਜਦੋਂ ਅਸੀਂ ਸਾਹ ਅੰਦਰ ਖਿੱਚਦੇ ਹਾਂ ਤਾਂ ਤਾਜ਼ੀ ਹਵਾ ਅੰਦਰ ਜਾਂਦੀ, ਆਕਸੀਜਨ ਯੁਕਤ ਹਵਾ ਅੰਦਰ ਜਾਂਦੀ ਆ, ਅਤੇ ਸਾਹ ਕਿਰਿਆ ਦੇ ਰਾਹ ਜਿਹੜੀ ਸਾਡੇ ਸੈੱਲ ਜਾਂ ਟਿਸ਼ੂ ਆਕਸੀਜਨ ਨੂੰ ਵਰਤ ਕੇ ਆਪਣੇ ਪੋਸ਼ਕ ਤੱਤ ਹੁੰਦੇ ਆ ਉਹਨਾਂ ਨੂੰ ਤੋੜਦੇ ਆ, ਅਤੇ ਉਸ ਦੇ ਦੌਰਾਨ ਕਾਰਬਨ ਡਾਈਆਕਸਾਈਡ ਪੈਦਾ ਹੁੰਦੀ ਆ, ਅਤੇ ਕਾਰਬਨ ਡਾਈਆਕਸਾਈਡ ਨੂੰ ਸਰੀਰ ਦੇ ਵਿੱਚੋਂ ਬਾਹਰ ਕੱਢਣ ਲਈ ਫੇਫੜੇ ਜਿਹੜੇ ਨੇ, ਲੰਗਸ ਨੇ ਸਾਡੇ ਜਿਹੜੇ ਉਹ ਅਹਿਮ ਭੂਮਿਕਾ ਨਿਭਾਉਂਦੇ ਆ। ਚਮੜੀ, ਚਮੜੀ ਦੇ ਰਾਹੀਂ ਜਿਵੇਂ ਤੁਸੀਂ ਗੱਲ ਕਰੀ ਸੀ, ਜਿਹੜੇ ਪਸੀਨੇ ਵਾਲੇ ਜਿਹੜੇ ਮਸਾਮ ਨੇ ਉਹਨਾਂ ਦੇ ਰਾਹੀਂ ਜਿਹੜਾ ਸਰੀਰ ਦੇ ਅੰਦਰ ਫਾਲਤੂ ਪਾਣੀ ਹੁੰਦਾ, ਫਾਲਤੂ ਨਮਕ ਹੁੰਦਾ, ਅਤੇ ਥੋੜ੍ਹਾ ਬਹੁਤਾ ਯੂਰੀਆ ਜਿਹੜਾ ਵਾ ਉਹਦਾ ਨਿਪਟਾਰਾ ਕੀਤਾ ਜਾਂਦਾ ਜੀ, ਠੀਕ ਹੈ ਜੀ ਸਰ। ਅਤੇ ਨੈਕਸਟ ਹੈਗੀ ਆ ਵੱਡੀ ਅੰਦਰ। ਵੱਡੀ ਅੰਦਰ ਇਸੇ ਲੈਸਨ ਦੇ ਵਿੱਚ ਆਪਾਂ ਪੜ੍ਹ ਕੇ ਹਟੇ ਹਾਂ ਜੀ। ਅਖੀਰਲਾ ਪੜਾ ਹੈਗਾ, ਅਖੀਰਲਾ ਪਾਰਟ ਹੈਗਾ ਸਾਡੇ ਜਿਹੜਾ ਭੋਜਨ ਨਲੀ ਆ ਐਲੀਮੈਂਟਰੀ ਕੈਨਾਲ ਦਾ, ਉਸਦੇ ਵਿੱਚ ਜੋ ਛੋਟੀ ਅੰਦਰ ਦੇ ਵੱਲੋਂ ਫਾਲਤੂ ਜਿਹੜੇ ਨੇ ਜਾਂ ਅਣਪਚਿਆ ਭੋਜਨ ਆ ਜਾਂ ਜਿਹੜਾ ਰੇਸ਼ੇਦਾਰ ਜਿਹੜਾ ਭੋਜਨ ਦਾ ਹਿੱਸਾ ਹੁੰਦਾ ਜਿਹੜਾ ਸਾਡਾ ਸਰੀਰ ਪਚਾ ਨਹੀਂ ਸਕਦਾ ਜਿਸ ਨੂੰ, ਅਤੇ ਕਾਫੀ ਸਾਰੇ ਜਿਹੜੇ ਬਾਇਲ ਸਾਲਟਸ ਨੇਗੇ ਜਾਂ ਇੱਦਾਂ ਦੇ ਜਿਹੜੇ ਪਦਾਰਥ ਨੇ ਜਿਹੜੇ ਸਾਡੇ ਸਰੀਰ ਦੇ ਲਈ ਕਿਸੇ ਕੰਮ ਦੇ ਨਹੀਂ ਹੈਗੇ, ਉਹਨਾਂ ਨੂੰ ਉੱਥੇ ਇੱਕ ਠੋਸ ਮਲ ਦੇ ਰੂਪ ਦੇ ਵਿੱਚ ਤਿਆਰ ਕਰਦੀ ਹੈ ਅਤੇ ਸਰੀਰ ਦੇ ਵਿੱਚੋਂ ਸਮੇਂ ਦੇ ਉੱਪਰ ਬਾਹਰ ਕੱਢਣ ਦੇ ਵਿੱਚ ਸਹਾਇਤਾ ਕਰਦੀ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਹੁਣੇ ਸਰਦਾਰ ਜਸਵੀਰ ਸਿੰਘ ਜੀ ਉਹਨਾਂ ਦੇ ਪਾਸੇ ਸੁਣਿਆ
ਮੈਨੂੰ ਤਾਂ ਪਹਿਲਾਂ ਇੰਨਾ ਹੀ ਪਤਾ ਸੀ ਕਿ ਸ਼ਾਇਦ ਜਿਹੜੇ ਗੁਰਦੇ ਨੇ ਉਹੀ ਮਲ ਤਿਆਗ ਦੇ ਵਿੱਚ ਆਪਣੀ ਜਿਹੜੀ ਅਹਿਮ ਭੂਮਿਕਾ ਨਿਭਾਉਂਦੇ ਹਨ, ਪਰ ਸਰ ਜੀ ਉਹਨਾਂ ਤੋਂ ਸਾਨੂੰ ਵਡਮੁੱਲੀ ਜਾਣਕਾਰੀ ਪ੍ਰਾਪਤ ਹੋਈ ਹੈ। ਪਿਆਰੇ ਵਿਦਿਆਰਥੀ, ਹੁਣ ਅਸੀਂ ਵੇਖਿਆ ਕਿ ਜੋ ਜਿਗਰ ਹੈ ਉਹ ਵੀ ਬਹੁਤ ਅਹਿਮ ਭੂਮਿਕਾ ਨਿਭਾਉਂਦਾ, ਜਿਸ ਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਲੀਵਰ ਕਹਿੰਦੇ ਹਾਂ। ਸਾਡੇ ਸਰੀਰ ਦੇ ਵਿੱਚ ਸੱਜੇ ਪਾਸੇ ਫੇਫੜਿਆਂ ਦੇ ਨੀਚੇ ਇਹ ਇੱਕੋ ਇੱਕ ਐਸਾ ਅੰਗ ਹੈ ਜੋ ਬਹੁਤ ਅਹਿਮ ਭੂਮਿਕਾ ਨਿਭਾਉਂਦਾ ਹੈ, ਜੋ ਕਿ ਯੂਰੀਆ ਨੂੰ ਤਿਆਰ ਕਰਨ ਦੇ ਵਿੱਚ। ਔਰ ਇਹਨਾਂ ਤੋਂ ਬਾਅਦ ਜੋ ਫੇਫੜੇ ਹਨ, ਆਮ ਤੌਰ 'ਤੇ ਫੇਫੜਿਆਂ ਦਾ ਜਿਹੜਾ ਹੈ ਉਹ ਸੰਬੰਧ ਸਿਰਫ ਸਾਹ ਪ੍ਰਣਾਲੀ ਨਾਲ ਦੱਸਿਆ ਜਾਂਦਾ ਹੈ, ਪਰ ਹੁਣੇ ਹੁਣੇ ਜਿਵੇਂ ਸਾਨੂੰ ਸਰ ਜੀ ਹੋਰਾਂ ਨੇ ਬਹੁਤ ਵਧੀਆ ਜਾਣਕਾਰੀ ਜਿਹੜੀ ਮੁਹੱਈਆ ਕਰਵਾਈ ਹੈ ਕਿ ਜਿਹੜੇ ਫੇਫੜੇ ਨੇ ਇਹ ਲਹੂ ਦੇ ਵਿੱਚੋਂ ਜਿਹੜੀ ਕਾਰਬਨ ਡਾਈਆਕਸਾਈਡ ਹੈ ਉਸਨੂੰ ਵੱਖਰਾ ਕਰਨ ਦੇ ਵਿੱਚ ਜਿਹੜੀ ਭੂਮਿਕਾ ਆਪਣੀ ਉਹ ਨਿਭਾਉਂਦੇ ਹੈ। ਪਿਆਰੇ ਵਿਦਿਆਰਥੀ, ਉਸ ਤੋਂ ਬਾਅਦ ਚਮੜੀ ਦਾ ਜੋ ਨੰਬਰ ਆਉਂਦਾ ਹੈ, ਚਮੜੀ ਆਮ ਤੌਰ 'ਤੇ ਅਸੀਂ ਦੇਖਦੇ ਜੋ ਜਲੀ ਥਲੀ ਜੀਵ ਹੁੰਦੇ ਹਨ ਉਹਨਾਂ ਦੇ ਵਿੱਚ ਇਹ ਖਾਸ ਕਰਕੇ ਚਮੜੀ ਆਪਣਾ ਜਿਹੜਾ ਹੈ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਔਰ ਇਸ ਤੋਂ ਇਲਾਵਾ ਚਮੜੀ ਦੇ ਰਾਹੀਂ ਬਹੁਤ ਸਾਰੇ ਜਿਹੜੇ ਫੋਕਟ ਪਦਾਰਥ ਨੇ, ਜਿਵੇਂ ਕਿ ਪਸੀਨੇ ਦੇ ਬਾਰੇ ਦੱਸਿਆ, ਪਸੀਨਾ ਗ੍ਰੰਥੀਆਂ ਦੇ ਵਿੱਚੋਂ ਬਾਹਰ ਜਾਂਦੇ ਹਨ। ਔਰ ਵੱਡੀ ਆਂਦਰ ਜੋ ਕਿ ਛੋਟੀ ਆਂਦਰ ਤੋਂ ਅਗਲਾ ਹਿੱਸਾ ਹੈ, ਵੱਡੀ ਆਂਦਰ ਵੀ ਆਪਣਾ ਜਿਹੜਾ ਹੈ ਅਹਿਮ ਭੂਮਿਕਾ ਜੋ ਹੈ ਫੋਕਟ ਪਦਾਰਥਾਂ ਨੂੰ ਠੋਸ ਮਲ ਦੇ ਵਿੱਚ ਤਿਆਰ ਕਰਕੇ ਉਹਨਾਂ ਨੂੰ ਬੋਡੀ ਦੇ ਵਿੱਚੋਂ ਬਾਹਰ ਕੱਢਣ ਲਈ ਆਪਣੀ ਅਹਿਮ ਭੂਮਿਕਾ ਨਿਭਾਉਂਦੀ ਹੈ। ਔਰ ਇਹ ਹਨ, ਇਹਨਾਂ ਨੂੰ ਤੁਸੀਂ ਬੇਟਾ ਤਰਤੀਬ ਦੇ ਹਿਸਾਬ ਨਾਲ ਸਾਰਿਆਂ ਨੇ ਬੱਚਿਆਂ ਨੇ ਯਾਦ ਕਰ ਲੈਣਾ ਹੈ ਕਿ ਤਾਂ ਕਿ ਤੁਸੀਂ ਜਿਹੜੇ ਬੱਚੇ ਨੋਟ ਕਰਨਾ ਚਾਹੋ ਉਹ ਨੋਟ ਵੀ ਕਰ ਲੈਣ, ਔਰ ਤੁਹਾਡੀ ਕਿਤਾਬ ਦੇ ਵਿੱਚ ਇਹ ਸਾਰੇ ਦਰਜ ਵੀ ਹਨ। ਸੋ ਇਹਨਾਂ ਅੰਗਾਂ ਦੇ ਬਾਰੇ ਤੁਸੀਂ ਜਾਣਕਾਰੀ ਜਿਹੜੀ ਹੈ ਤਫਸੀਲ ਦੇ ਨਾਲ ਸਰ ਜਸਵੀਰ ਸਿੰਘ ਜੀ ਤੋਂ ਲੈ ਰਹੇ ਹੋ। ਆਓ ਆਪਾਂ ਅਗਲੇ ਪੜਾਅ ਵੱਲ ਵਧੀਏ। ਮਨੁੱਖੀ ਮਲ ਤਿਆਗ ਪ੍ਰਣਾਲੀ, ਇਸ ਦੇ ਵਿੱਚ ਸਾਡੇ ਜਿਹੜੇ ਮਨੁੱਖੀ ਮਲ ਤਿਆਗ ਪ੍ਰਣਾਲੀ ਆ ਉਸਦੇ ਜਿਹੜੇ ਵੱਖੋ ਵੱਖਰੇ ਭਾਗ ਹਨ, ਆਪਾਂ ਡਾਇਗਰਾਮ ਦੇ ਰਾਹੀਂ ਹੀ ਚੱਲਦੇ ਹਾਂ। ਇੱਕ ਜੋੜਾ ਗੁਰਦਿਆਂ ਦਾ, ਬੇਟਾ ਧਿਆਨ ਨਾਲ ਦੇਖੋ ਇਹਨਾਂ ਦਾ ਆਕਾਰ ਇੱਕ ਬੀਨ ਵਰਗਾ ਨਜ਼ਰ ਆ ਰਿਹਾ, ਜਿਵੇਂ ਰਾਜਮਾਂ ਦਾ ਇੱਕ ਸੀਡ ਹੁੰਦਾ ਵਾ, ਰਾਜਮਾਂ ਦਾ ਇੱਕ ਦਾਣਾ ਹੁੰਦਾ ਵਾ, ਉਸ ਤਰ੍ਹਾਂ ਦਾ ਨਜ਼ਰ ਆ ਰਿਹਾ। ਅਤੇ ਜੇ ਅਸੀਂ ਜਿਹੜਾ ਸਾਡੇ ਸਕਰੀਨ ਦੇ ਖੱਬੇ ਪਾਸੇ ਜਿਹੜਾ ਡਾਇਗਰਾਮ ਨਜ਼ਰ ਆ ਰਿਹਾ, ਉਸ ਦੇ ਵਿੱਚ ਜੇ ਅਸੀਂ ਧਿਆਨ ਨਾਲ ਦੇਖੀਏ, ਜਿਹੜਾ ਸੱਜਾ ਗੁਰਦਾ ਹੈਗਾ ਉਹ ਥੋੜ੍ਹਾ ਜਿਹਾ ਨੀਚੇ ਦਿਖਾਈ ਦੇ ਰਿਹਾ, ਅਤੇ ਖੱਬਾ ਥੋੜ੍ਹਾ ਜਿਹਾ ਉੱਪਰਲੀ ਸਥਿਤੀ ਦੇ ਵਿੱਚ ਆ। ਇਸਦਾ ਇੱਕ ਕਾਰਨ ਆ, ਕਿਉਂਕਿ ਸੱਜੇ ਪਾਸੇ ਲਿਵਰ ਜਿਹੜਾ ਮੌਜੂਦ ਹੁੰਦਾ, ਜਿਹਦੇ ਕਰਕੇ ਸੱਜਾ ਗੁਰਦਾ ਜਿਹੜਾ ਥੋੜ੍ਹਾ ਜਿਹਾ ਨੀਵਾਂ ਰਹੂਗਾ। ਜਿਹੜਾ ਮੇਰਾ ਮਾਊਸ ਦੇ ਪੁਆਇੰਟਰ ਦੇ ਨਾਲ ਬੇਟਾ ਅਸੀਂ ਪੁਆਇੰਟ ਕਰ ਰਹੇ ਹਾਂ। ਇਸ ਤੋਂ ਬਾਅਦ ਇੱਕ ਜੋੜਾ ਮੂਤਰ ਵਹਿਣੀ, ਜਿਨ੍ਹਾਂ ਨੂੰ ਅਸੀਂ ਇੰਗਲਿਸ਼ ਦੇ ਵਿੱਚ ਯੂਰੇਟਰ ਕਹਿੰਦੇ ਹਾਂ, ਗੁਰਦਿਆਂ ਦੇ ਵਿੱਚੋਂ ਬਾਹਰ ਨਿਕਲ ਕੇ ਹੇਠਾਂ ਵੱਲ ਨੂੰ ਦੋ ਬਰੀਕ ਨਲੀਆਂ ਜਿਹੜੀਆਂ ਨੇ ਬਾਹਰ ਨਿਕਲ ਰਹੀਆਂ ਨੇ, ਗੁਰਦਿਆਂ ਦੁਆਰਾ ਫਿਲਟਰ ਕੀਤਾ ਜਾਂ ਛਾਣਿਆ ਹੋਇਆ ਲਹੂ ਦੇ ਵਿੱਚੋਂ ਜਿਹੜਾ ਵਾਧੂ ਪਦਾਰਥ ਆ, ਇਹਨਾਂ ਮੂਤਰ ਵਹਿਣੀਆਂ ਦੇ ਰਾਹੀਂ ਇੱਕ ਖਾਸ ਅੰਗ ਆ ਜਿਹਨੂੰ ਅਸੀਂ ਮੂਤਰ ਮਸਾਣਾ ਕਹਿੰਦੇ ਹਾਂ, ਉਸ ਦੇ ਵਿੱਚ ਇਕੱਠਾ ਹੁੰਦਾ, ਜਿਸ ਤੋਂ ਮੂਤਰ ਮਾਰਗ ਦੇ ਰਾਹੀਂ ਸਮੇਂ ਸਮੇਂ ਦੇ ਉੱਪਰ ਸਰੀਰ ਦੇ ਵਿੱਚੋਂ ਬਾਹਰ ਕੱਢਿਆ ਜਾ ਸਕਦਾ ਹੈ। ਮੈਂ ਸਰ ਇੱਥੇ ਆਪ ਜੀ ਤੋਂ ਜਾਣਨਾ ਚਾਹਾਂਗਾ ਕਿ ਜੋ ਮੂਤਰ ਮਸਾਣਾ ਤੁਸੀਂ ਦੱਸਿਆ ਬਹੁਤ ਅਹਿਮ ਅੰਗ ਹੈ, ਮਨੁੱਖੀ ਜੋ ਮਲ ਤਿਆਗ ਪ੍ਰਣਾਲੀ ਦਾ ਇੱਕ ਭਾਗ ਹੈ। ਜਿਵੇਂ ਤੁਸੀਂ ਦੱਸਿਆ ਕਿ ਇੱਕ ਜੋੜਾ ਗੁਰਦਾ, ਇੱਕ ਜੋੜਾ ਜੋ ਹੈ ਮੂਤਰ ਵਹਿਣੀ, ਔਰ ਇੱਕ ਮੂਤਰ ਮਸਾਣਾ ਅਤੇ ਇੱਕ ਮੂਤਰ ਮਾਰਗ। ਹਾਂਜੀ ਸਰ। ਮੈਂ ਮੇਰੇ ਮਨ ਦੇ ਵਿੱਚ ਇੱਕ ਉਤਸੁਕਤਾ ਸੀ ਜੋ ਵਾਰ ਵਾਰ ਪੈਦਾ ਹੋ ਰਹੀ ਹੈ, ਉਹ ਇਹ ਹੈ ਕਿ ਮੂਤਰ ਮਸਾਣਾ ਜੋ ਹੈ ਇਸ ਦਾ ਕੀ ਕਾਰਜ ਹੈ, ਇਹ ਕਿਸ ਖਾਸ ਕੰਮ ਲਈ ਜਿਹੜੀ ਹੈ ਇਹ ਪ੍ਰਤੀਬੱਧ ਹੈ, ਵਚਨਬੱਧ ਹੈ। ਮੈਂ ਚਾਹਾਂਗਾ ਤੁਸੀਂ ਪਿਆਰੇ ਵਿਦਿਆਰਥੀਆਂ ਦੇ ਨਾਲ ਇਹ ਗੱਲ ਜ਼ਰੂਰ ਸਾਂਝੀ ਕਰੋ, ਮੂਤਰ ਮਸਾਣਾ ਦਾ ਜੋ ਹੈ ਮੇਨ ਕੰਮ ਕੀ ਹੈ। ਬਹੁਤ ਵਧੀਆ ਪ੍ਰਸ਼ਨ ਤੁਸੀਂ ਇੱਥੇ ਪੁੱਛਿਆ। ਹੁਣ ਗੁਰਦੇ ਜਿਹੜੇ ਨੇ ਇਹਨਾਂ ਨੂੰ ਲਗਾਤਾਰ ਸਾਡੇ ਬਲੱਡ ਦੀ ਸਪਲਾਈ ਆਉਂਦੀ ਰਹਿੰਦੀ ਆ, ਲਹੂ ਦੀ ਸਪਲਾਈ ਮਿਲਦੀ ਰਹਿੰਦੀ ਆ, ਅਤੇ ਲਗਾਤਾਰ ਹੀ ਇਹਨਾਂ ਨੇ ਨਿਰੰਤਰ ਉਸ ਨੂੰ ਫਿਲਟਰ ਕਰਦੇ ਰਹਿਣਾ ਜੀ। ਜਿਸਦਾ ਮਤਲਬ ਕੀ ਹੋਇਆ, ਉੱਥੋਂ ਲਗਾਤਾਰ ਫਿਲਟਰੇਟ ਆ ਜਿਹੜਾ ਮੂਤਰ ਬਣ ਕੇ ਜਿਹੜਾ ਵਾ ਬਾਹਰ ਇਹਨਾਂ ਮੂਤਰ ਵਹਿਣੀਆਂ ਦੇ ਰਾਹੀਂ ਨੀਚੇ ਵੱਲ ਨੂੰ ਆਉਂਦਾ ਜਾਊਗਾ। ਠੀਕ ਆ ਜੀ। ਅਤੇ ਹੁਣ ਅਸੀਂ ਆਪਣੀ ਦਿਨ ਚਰਿਆ ਜਿਹੜੀ ਹੈਗੀ ਆ, ਡੇਲੀ ਰੂਟੀਨ ਆ ਜਿਹੜੀ ਸਾਡੀ, ਉਸ ਦੇ ਵਿੱਚ ਅਸੀਂ ਲਗਾਤਾਰ ਤਾਂ ਮਲ ਤਿਆਗ ਨਹੀਂ ਕਰ ਸਕਦੇ, ਸਾਨੂੰ ਇਸ ਦੇ ਲਈ ਸਮੇਂ ਸਮੇਂ ਦੇ ਉੱਪਰ ਜਿਹੜੀ ਆ ਇਹ ਪ੍ਰੋਸੈਸ ਕਰਨੀ ਪੈਂਦੀ ਆ, ਵਿਧੀ ਅਪਣਾਉਣੀ ਪੈਂਦੀ ਆ ਮੂਤਰ ਨੂੰ ਸਰੀਰ ਦੇ ਵਿੱਚੋਂ ਬਾਹਰ ਕੱਢਣ ਦੀ, ਜਿਹਨੂੰ ਅਸੀਂ ਮਿਕਚੂਰੀਸ਼ਨ ਕਹਿ ਦਿੰਦੇ ਹਾਂ ਇੰਗਲਿਸ਼ ਦੇ ਵਿੱਚ, ਯੂਰਿਨ ਪਾਸ ਆਊਟ ਕਰਨ ਦੀ। ਇਹ ਗੱਲ ਕਹਿ ਸਕਦੇ ਹਾਂ ਕਿ ਜੋ ਮੂਤਰ ਮਸਾਣਾ ਹੈ ਉਹ ਇੱਕ ਤਰ੍ਹਾਂ ਦੇ ਜੋ ਹੈ ਸਟੋਰ ਦਾ ਕੰਮ ਕਰਦੀ ਹੈ, ਇਹ ਮੂਤਰ ਨੂੰ ਭੰਡਾਰਨ ਕਰਨ ਦੇ ਵਿੱਚ ਸਹਾਈ ਹੁੰਦਾ, ਅਤੇ ਇਹ ਇੱਕ ਪੇਸ਼ੀ ਦੁਆਰਾ ਨਿਯੰਤ੍ਰਿਤ ਮਸਾਣਾ ਬਲੈਡਰ ਆ, ਜਿਸ ਨੂੰ ਅਸੀਂ ਆਪਣੀ ਇੱਛਾ ਅਨੁਸਾਰ ਜਿਹੜੀ ਆ ਖਾਲੀ ਕਰ ਸਕਦੇ ਹਾਂ। ਹੁਣ ਅਗਲਾ ਜਿਹੜਾ ਵਾ ਪ੍ਰਮੁੱਖ ਅੰਗ ਜਿਹੜਾ ਹੈਗਾ ਮੁੱਖ ਸਾਡੀ ਇਸ ਪ੍ਰਣਾਲੀ ਦਾ, ਉਹ ਹੈਗੇ ਨੇ ਗੁਰਦੇ। ਹੁਣ ਗੁਰਦੇ ਜਿਹੜੇ ਨੇ ਸਾਡੇ ਸਰੀਰ ਦੇ ਵਿੱਚ ਕਿੱਥੇ ਮੌਜੂਦ ਹੁੰਦੇ ਨੇ, ਜੇ ਅਸੀਂ ਦੇਖੀਏ ਸਾਡੇ ਪੇਟ ਦੇ ਵਿੱਚ ਜਿਹੜੀ ਪਿਛਲੇ ਹਿੱਸੇ ਦੇ ਵਿੱਚ ਰੀੜ੍ਹ ਦੀ ਹੱਡੀ ਆ,
ਉਸਦੇ ਦੋਵਾਂ ਪਾਸਿਆਂ ਦੇ ਉੱਪਰ ਇੱਕ ਇੱਕ ਗੁਰਦਾ ਜਿਹੜਾ ਵਾ ਮੌਜੂਦ ਹੁੰਦਾ ਅਤੇ ਇਹਨਾਂ ਦਾ ਜਿਹੜਾ ਪ੍ਰਮੁੱਖ ਕੰਮ ਆ ਲਹੂ ਨੂੰ ਛਾਨਣਾ ਜਾਂ ਫਿਲਟਰ ਕਰਨਾ ਅਤੇ ਇਸ ਦੇ ਰਾਹੀਂ ਕੀ ਕਰ ਰਿਹਾ ਉਹ ਨਾਈਟ੍ਰੋਜਨ ਯੁਕਤ ਜਿਹੜੇ ਨੇ ਫਾਲਤੂ ਪਦਾਰਥ ਬਾਹਰ ਕੱਢ ਰਹੇ ਨੇ। ਹੁਣ ਬੇਟਾ ਤੁਸੀਂ ਡਾਇਗਰਾਮ ਦੇ ਵਿੱਚ ਦੇਖ ਰਹੇ ਹੋ ਇੱਕ ਇੱਥੇ ਲਾਲ ਰੰਗ ਦੀ ਗੁਰਦਾ ਧਮਣੀ ਦਿਖਾਈ ਗਈ ਜਾ ਰਹੀ ਆ ਜਿਹਦੇ ਉੱਪਰ ਮੇਰਾ ਪੁਆਇੰਟਰ ਆ ਇਸ ਵੇਲੇ ਅਤੇ ਇੱਥੋਂ ਗੁਰਦਿਆਂ ਦੇ ਅੰਦਰ ਕੀ ਦਾਖਲ ਹੋ ਰਿਹਾ ਬਲੱਡ ਜਾਂ ਲਹੂ ਅਤੇ ਉਸਦੇ ਅੰਦਰ ਸਾਰੇ ਜਿਹੜੇ ਨਾਈਟ੍ਰੋਜਨੀ ਪਦਾਰਥ ਨੇ ਅਤੇ ਇਸ ਸਾਰੇ ਹਿੱਸੇ ਦੇ ਵਿੱਚ ਗੁਰਜੇ ਦੀਆਂ ਜਿਹੜੀਆਂ ਕਾਰਜਾਤਮਕ ਇਕਾਈਆਂ ਨੇ ਜਿਨ੍ਹਾਂ ਦੇ ਬਾਰੇ ਅੱਗੇ ਗੱਲ ਕਰਨ ਲੱਗੇ ਹਾਂ ਅਸੀਂ ਉਹਨਾਂ ਦੇ ਵਿੱਚ ਦੀ ਹੁੰਦਾ ਹੋਇਆ ਜਿਹੜਾ ਲਹੂ ਆ ਫਿਲਟਰ ਹੋ ਜਾਂਦਾ ਉਸ ਤੋਂ ਨਾਈਟ੍ਰੋਜਨ ਯੁਕਤ ਜਿਹੜੇ ਫੋਕਟ ਪਦਾਰਥ ਨੇ ਫਾਲਤੂ ਪਦਾਰਥ ਨੇ ਬਾਹਰ ਨਿਕਲ ਜਾਂਦੇ ਆ ਜਿਹੜੇ ਇਸ ਆ ਸੰਤਰੀ ਰੰਗ ਦੀ ਜਿਹੜੀ ਪਾਈਪ ਆ ਇਸ ਦੇ ਰਾਹੀਂ ਬਾਹਰ ਜਿਹੜੇ ਨੇ ਮੂਤਰ ਵਹਿਣੀ ਦੇ ਵਿੱਚ ਆ ਜਾਂਦੇ ਆ ਅਤੇ ਜਿਹੜੀ ਨੀਲੀ ਆ ਇਹ ਇੱਥੇ ਇਸਦਾ ਰੰਗ ਇਹ ਡਿਪੈਕਟ ਕਰ ਰਿਹਾ ਵੀ ਇਸ ਦੇ ਵਿੱਚੋਂ ਨਾਈਟ੍ਰੋਜਨ ਯੁਕਤ ਜਿਹੜੇ ਪਦਾਰਥ ਨੇ ਬਾਹਰ ਨਿਕਲ ਗਏ ਨੇ ਅਤੇ ਇਹ ਸ਼ਿਰਾ ਬਣ ਚੁੱਕੀ ਆ ਹੁਣ ਵਾਪਸ ਦਿਲ ਵੱਲ ਨੂੰ ਖੂਨ ਲੈ ਕੇ ਜਾ ਰਹੀ ਆ ਠੀਕ ਆ ਜੀ ਇਹ ਛਾਣਿਆ ਹੋਇਆ ਬਲੱਡ ਆ ਫਿਲਟਰ ਕੀਤਾ ਹੋਇਆ ਬਲੱਡ ਜਿਹੜਾ ਵਾ ਵਾਪਸ ਜਾ ਰਿਹਾ ਇਸ ਜਗ੍ਹਾ ਤੋਂ ਪਿਆਰੇ ਬੱਚੇ ਉਹ ਤੁਹਾਡੇ ਸਾਹਮਣੇ ਇੱਕ ਮਨੁੱਖੀ ਗੁਰਦੇ ਦੀ ਅਸਲੀ ਜਿਹੜੀ ਹੈਗੀ ਆ ਕਾਟ ਦੀ ਤਸਵੀਰ ਪੇਸ਼ ਕੀਤੀ ਜਾ ਰਹੀ ਆ ਜਿਸ ਦੇ ਵਿੱਚ ਆ ਵੱਡੀ ਜਿਹੜੀ ਨਲੀ ਆ ਇਹ ਮੂਤਰ ਵਹਿਣੀ ਆ ਇਹ ਜਿਸ ਜਗ੍ਹਾ ਤੋਂ ਇਸ ਦੇ ਵਿੱਚ ਦਾਖਲ ਹੋ ਰਹੀ ਆ ਉਸਨੂੰ ਪੈਲਵਿਸ ਬੋਲਿਆ ਜਾਂਦਾ ਜਾਂ ਹਾਈਲਮ ਕਹਿ ਸਕਦੇ ਹਾਂ ਆਪਾਂ ਇਹਦੇ ਅੰਦਰਲਾ ਹਿੱਸਾ ਜਿਹੜਾ ਹੈਗਾ ਵਾ ਪੈਲਵਿਸ ਆ ਇਹਦੇ ਵਿੱਚੋਂ ਦੇਖੋ ਅੱਗੇ ਦੇਖੋ ਕਿੰਨੀਆਂ ਜਿਹੜੀਆਂ ਨੇਗੀਆਂ ਬ੍ਰਾਂਚਿਸ ਵੰਡਣ ਲੱਗ ਗਈਆਂ ਨੇ ਇਹਦੇ ਜਿਹੜੇ ਨੇਗੀਆਂ ਸ਼ਾਖਾਵਾਂ ਨਿਕਲ ਰਹੀਆਂ ਨੇ ਅਤੇ ਇਸ ਦੇ ਵਿੱਚ ਜੇ ਸਕਰੀਨ ਦੇ ਉੱਪਰ ਅਸੀਂ ਧਿਆਨ ਦੇ ਰਹੇ ਹਾਂ ਤਾਂ ਸਾਨੂੰ ਇਹ ਦੋ ਹਿੱਸਿਆਂ ਦੇ ਵਿੱਚ ਵੰਡਿਆ ਨਜ਼ਰ ਆ ਰਿਹਾ ਮੇਨ ਬਾਹਰਲਾ ਹਿੱਸਾ ਜਿਹੜਾ ਹੈਗਾ ਉਹਨੂੰ ਅਸੀਂ ਗੁਰਦੇ ਦਾ ਕੋਰਟੈਕਸ ਦਾ ਹਿੱਸਾ ਕਹਿੰਦੇ ਹਾਂ ਅਤੇ ਅੰਦਰਲਾ ਜਿਹੜਾ ਇਹ ਹਿੱਸਾ ਹੈਗਾ ਸਾਰੇ ਦਾ ਸਾਰਾ ਗੁਰਦੇ ਦਾ ਮੈਡੂਲਾ ਵਾਲਾ ਹਿੱਸਾ ਹੈ ਕੋਰਟੈਕਸ ਵਾਲੇ ਹਿੱਸੇ ਦੇ ਵਿੱਚ ਜ਼ਿਆਦਾਤਰ ਜਿਹੜੀਆਂ ਨੇ ਲਹੂ ਦੀ ਸਪਲਾਈ ਹੁੰਦੀ ਆ ਲਹੂ ਪਹੁੰਚਦਾ ਅਤੇ ਇੱਥੇ ਹੀ ਫਿਲਟਰੀ ਕਰਨ ਵਾਲਾ ਜਿਹੜਾ ਸਾਰਾ ਕਿਰਿਆਵਾਂ ਹੁੰਦੀਆਂ ਨੇ ਮੈਡੂਲਾ ਦੇ ਵਿੱਚ ਜਿਹੜਾ ਫਿਲਟਰੀਕ੍ਰਿਤ ਲਹੂ ਆ ਜਾਂ ਫਿਲਟਰੇਟ ਜਿਹੜਾ ਪੈਦਾ ਹੋਇਆ ਜਿਹੜੀ ਸਾਡੇ ਗੁਰਦੇ ਦੀ ਕਾਰਜਾਤਮਕ ਇਕਾਈ ਆ ਜਿਸ ਨੂੰ ਅਸੀਂ ਨੈਫਰੋਨ ਕਹਿੰਦੇ ਹਾਂ ਉਸਦੇ ਦੁਆਰਾ ਫਿਲਟਰ ਜਿਹੜਾ ਕੀਤਾ ਹੋਇਆ ਫਿਲਟਰੇਟ ਆ ਛਾਣਿਆ ਹੋਇਆ ਜਿਹੜਾ ਪਦਾਰਥ ਆ ਦਰਵ ਉਹਦੇ ਵਿੱਚ ਦੀ ਜਦੋਂ ਨਿਕਲਦਾ ਤਾਂ ਉਹਦੇ ਵਿੱਚ ਕਈ ਸਾਡੇ ਲਈ ਉਪਯੋਗੀ ਤੱਤ ਵੀ ਬਾਹਰ ਨਿਕਲ ਜਾਂਦੇ ਨੇ ਛਾਣੇ ਜਾਂਦੇ ਨੇ ਉਹਨਾਂ ਨੂੰ ਦੁਬਾਰਾ ਸਰੀਰ ਦੇ ਲਈ ਸੋਖਣ ਦਾ ਕੰਮ ਕੀਤਾ ਜਾਂਦਾ ਰੀਅਬਜ਼ੋਰਪਸ਼ਨ ਹੁੰਦੀ ਆ ਇਸ ਜਗ੍ਹਾ ਦੇ ਵਿੱਚ ਸਿਕਰੀਸ਼ਨ ਅਤੇ ਰੀਅਬਜ਼ੋਰਪਸ਼ਨ ਦੋਨੇ ਚੱਲਦੀਆਂ ਨੇ ਸੋ ਪਿਆਰੇ ਬੱਚਿਓ ਤੁਸੀਂ ਵੇਖ ਰਹੇ ਹੋ ਗੁਰਦੇ ਸਿਰਫ ਕਹਿਣ ਨੂੰ ਹੀ ਗੁਰਦੇ ਹਨ ਪਰ ਕਿੰਨਾ ਗੁੰਝਲਦਾਰ ਜੋ ਕੰਮ ਹੈ ਇਹ ਸਾਡੀ ਜ਼ਿੰਦਗੀ ਲਈ ਕਰ ਰਹੇ ਹਨ ਸੋ ਸਾਨੂੰ ਚਾਹੀਦਾ ਹੈ ਕਿ ਅਸੀਂ ਹਮੇਸ਼ਾ ਐਸਾ ਭੋਜਨ ਖਾਈਏ ਐਸਾ ਭੋਜਨ ਅਸੀਂ ਲਈਏ ਜਿਸ ਨੂੰ ਜਿਵੇਂ ਕਿ ਸੰਤੁਲਿਤ ਭੋਜਨ ਜਾਂ ਹੋਰ ਉਹ ਐਸਾ ਭੋਜਨ ਜਿਹੜਾ ਕਿ ਸਾਡੇ ਇਹਨਾਂ ਅੰਗਾਂ ਦੀ ਤੰਦਰੁਸਤੀ ਲਈ ਲਾਭਦਾਇਕ ਹੋਵੇ ਸਰ ਅਸੀਂ ਜੋ ਤੁਸੀਂ ਹੁਣੇ ਹੁਣੇ ਆਖਿਆ ਹੈ ਕਿ ਨੈਫਰੋਨ ਜੋ ਹੈ ਉਹ ਕਾਰਜਾਤਮਕ ਇਕਾਈ ਹੈ ਗੁਰਦਿਆਂ ਦੀ ਹਾਂਜੀ ਕੀ ਕੋਈ ਐਸਾ ਤੁਸੀਂ ਸਾਨੂੰ ਮੇਰੇ ਖਿਆਲ ਦੇ ਵਿੱਚ ਤੁਸੀਂ ਅੱਜ ਇੱਕ ਲੈ ਕੇ ਆਏ ਹੁਣ ਵਾਲਾ ਜੋ ਵਰਕਿੰਗ ਮਾਡਲ ਹੈ ਜਿਸ ਦੇ ਰਾਹੀਂ ਮੈਨੂੰ ਉਮੀਦ ਹੈ ਕਿ ਸਾਡੇ ਬੱਚੇ ਜਿਹੜੇ ਹੈਗੇ ਵਿਦਿਆਰਥੀ ਔਰ ਸਾਡੇ ਅਧਿਆਪਕ ਸਾਥੀ ਇਸ ਤੋਂ ਹੋਰ ਜ਼ਿਆਦਾ ਜਿਹੜਾ ਹੈ ਤਫਸੀਲ ਦੇ ਵਿੱਚ ਉਹ ਗਿਆਨ ਨੂੰ ਲੈਣਗੇ ਜੋ ਕਿ ਮੈਂ ਵੇਖ ਰਿਹਾ ਕਿ ਨਾਲ ਆਪਣੇ ਜਿਹੜੀ ਹੈਗੀ ਵਰਕਿੰਗ ਮਾਡਲ ਤੁਸੀਂ ਲੈ ਕੇ ਆਏ ਹੋ ਅਸੀਂ ਚਾਹੁੰਦੇ ਹਾਂ ਕਿ ਨੈਫਰੋਨ ਦਾ ਜੋ ਕਾਰਜਾਤਮਕ ਹੈ ਪ੍ਰਣਾਲੀ ਉਹ ਵੀ ਸਾਨੂੰ ਤੁਸੀਂ ਪਲੀਜ਼ ਇਹਦੇ ਬਾਰੇ ਜ਼ਰੂਰ ਚਾਨਣਾ ਪਾਓ ਹਾਂਜੀ ਨੈਫਰੋਨ 'ਤੇ ਆਉਣ ਤੋਂ ਪਹਿਲਾਂ ਮੈਂ ਇੱਕ ਮੇਨ ਗੱਲ ਕਰਨੀ ਚਾਹੁੰਦਾ ਵੀ ਸਾਡੇ ਸਰੀਰ ਦੇ ਅੰਦਰ ਜਿਹੜਾ ਮੂਤਰ ਉਹ ਕਿਵੇਂ ਬਣਦਾ ਮੂਤਰ ਬਣਨ ਦਾ ਉਦੇਸ਼ ਜਿਹੜਾ ਲਹੂ ਦੇ ਵਿੱਚੋਂ ਵਾਧੂ ਪਦਾਰਥਾਂ ਨੂੰ ਛਾਣ ਕੇ ਬਾਹਰ ਕੱਢਣਾ ਹੁੰਦਾ ਇਸ ਦੇ ਦੌਰਾਨ ਨਾਈਟ੍ਰੋਜਨੀ ਵਾਧੂ ਪਦਾਰਥ ਨੇ ਜਿਵੇਂ ਯੂਰੀਆ ਯੂਰਿਕ ਐਸਿਡ ਖੂਨ ਦੇ ਵਿੱਚੋਂ ਗੁਰਦਿਆਂ ਰਾਹੀਂ ਵੱਖ ਕਰ ਦਿੱਤਾ ਜਾਂਦਾ ਅਤੇ ਹਰੇਕ ਗੁਰਦੇ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਛੋਟੀਆਂ ਛੋਟੀਆਂ ਜਿਹੜੀਆਂ ਨੇਗੀਆਂ ਫਿਲਟਰੀ ਕਰਨ ਇਕਾਈਆਂ ਜਿਨ੍ਹਾਂ ਨੂੰ ਅਸੀਂ ਨੈਫਰੋਨ ਬੋਲਦੇ ਹਾਂ ਉਹ ਮੌਜੂਦ ਹੁੰਦੀਆਂ ਨੇ ਜਿਵੇਂ ਕਿ ਆਪਾਂ ਇੱਥੇ ਇੱਕ ਕਿਰਿਆਤਮਕ ਜਿਹੜੀ ਆ GIF ਚਲਾ ਰਹੇ ਹਾਂ ਨਾਲ ਐਨੀਮੇਟਡ ਤਸਵੀਰ ਤੁਸੀਂ ਦੇਖ ਰਹੇ ਹੋ ਇਸ ਦੇ ਵਿੱਚ ਦੇਖ ਰਹੇ ਹਾਂ ਲਾਲ ਵਹਿਣੀ ਆ ਜਿਹੜੀ ਇਹ ਦਿਲ ਵੱਲੋਂ ਖੂਨ ਲੈ ਕੇ ਆ ਰਹੀ ਹੈ ਗੁਰਦਿਆਂ ਵੱਲ ਨੂੰ ਇਹਨੂੰ ਅਸੀਂ ਗੁਰਦਾ ਧਮਣੀ ਕਹਿੰਦੇ ਹਾਂ ਇਸ ਦੇ ਵਿੱਚ ਨਾਈਟ੍ਰੋਜਨ ਯੁਕਤ ਲਹੂ ਆ ਰਿਹਾ ਠੀਕ ਆ ਜੀ ਅਤੇ ਜਿਹੜੀ ਵਾਪਸ ਆਹ ਹਲਕੇ ਨੀਲੇ ਰੰਗ ਦੀ ਜਾ ਰਹੀ ਆ ਲੈ ਕੇ ਵਾਪਸ ਖੂਨ ਇਸ ਨੂੰ ਅਸੀਂ ਗੁਰਦਾ ਸ਼ਿਰਾ ਕਹਿੰਦੇ ਹਾਂ ਇਹ ਫਿਲਟਰੀ ਕਰਤ ਜਿਹਦੇ ਵਿੱਚੋਂ ਨਾਈਟ੍ਰੋਜਨ ਯੁਕਤ ਜਿਹੜੇ ਯੂਰੀਆ ਯੂਰਿਕ ਐਸਿਡ ਵਰਗੇ ਜਿਹੜੇ ਪਦਾਰਥ ਨੇ ਉਹ ਮੁਕਤ ਹੋਏ ਹੁੰਦੇ ਆ ਉਹ ਲਹੂ ਵਾਪਸ ਦਿਲ ਵੱਲ ਭੇਜਿਆ ਜਾਂਦਾ ਮਨੁੱਖੀ ਗੁਰਦੇ ਦੇ ਤਿੰਨ ਪ੍ਰਮੁੱਖ ਭਾਗ ਨੇ ਬਾਹਰੀ ਭਾਗ ਨੂੰ ਅਸੀਂ ਕੋਰਟੈਕਸ ਕਹਿੰਦੇ ਹਾਂ ਇਸ ਦੇ ਵਿੱਚ ਗੁਰਦੇ ਦੀ ਜਿਹੜੀ ਕਾਰਜਾਤਮਕ ਇਕਾਈ ਆ ਜਿਸ ਨੂੰ ਅਸੀਂ ਨੈਫਰੋਨ ਕਹਿੰਦੇ ਹਾਂ ਉਹ ਮੌਜੂਦ ਹੁੰਦੇ ਆ ਵਿਚਕਾਰਲਾ ਹਿੱਸਾ ਮੈਡੂਲਾ ਬੋਲਿਆ ਜਾਂਦਾ ਅਤੇ ਇਸ ਦਾ ਕੰਮ
ਬਾਹਰੀ ਭਾਗ ਵੱਲੋਂ ਛਣ ਕੇ ਆ ਰਿਹਾ ਮੂਤਰ ਇਕੱਠਾ ਕਰਨਾ, ਅੰਦਰਲਾ ਹਿੱਸਾ ਜਿਸ ਨੂੰ ਪੈਲਵਿਸ ਕਹਿੰਦੇ ਹਾਂ, ਇਸ ਦੇ ਵਿੱਚ ਇਹ ਮੈਡੂਲਾ ਹਿੱਸੇ ਤੋਂ ਮੂਤਰ ਇਕੱਠਾ ਕਰਕੇ ਮੂਤਰ ਮਸਾਣੇ ਤੱਕ ਭੇਜਦਾ ਹੈ। ਗੁਰਦੇ ਦੇ ਵਿੱਚ ਪੈਲਵਿਸ ਦੇ ਰਾਹੀਂ ਹੀ ਲਹੂ ਵਹਿਣੀਆਂ ਗੁਰਦੇ ਅੰਦਰ ਦਾਖਲ ਹੁੰਦੀਆਂ ਨੇ ਅਤੇ ਗੁਰਦੇ ਤੋਂ ਬਾਹਰ ਨਿਕਲਦੀਆਂ ਨੇ। ਹੁਣ ਜਿਵੇਂ ਸਰ ਨੇ ਦੱਸਿਆ ਸੀ ਕਾਰਜਾਤਮਕ ਇਕਾਈ ਦੀ ਗੱਲ ਕਰਨ ਲੱਗੇ ਹਾਂ ਅਸੀਂ, ਨੈਫਰੋਨ। ਜੇ ਪਿਆਰੇ ਬੱਚਿਓ ਅਸੀਂ ਧਿਆਨ ਨਾਲ ਦੇਖੀਏ ਤਾਂ ਹਰ ਗੁਰਦੇ ਦੇ ਕੋਰਟੈਕਸ ਦੇ ਵਿੱਚ ਲਗਭਗ 1.25 million 1.25 million ਜਿਹੜੇ ਨੇ ਨੈਫਰੋਨ ਮੌਜੂਦ ਹੁੰਦੇ ਆ। ਹਰੇਕ ਨੈਫਰੋਨ ਦੇ ਸ਼ੁਰੂਆਤ ਦੇ ਵਿੱਚ ਇੱਕ ਕੱਪ ਨੁਮਾ ਜਿਹੜਾ ਭਾਗ ਹੁੰਦਾ ਜਿਹਨੂੰ ਅਸੀਂ ਬੋਮੈਨ ਕੈਪਸੂਲ ਬੋਲਦੇ ਹਾਂ। ਇਸ ਦੇ ਵਿੱਚ ਜੇ ਦੇਖੀਏ ਗੁਰਦਾ ਧਮਣੀ ਦੀ ਇੱਕ ਜਿਹੜੀ ਆ ਇਕਾਈ ਅੰਦਰ ਦਾਖਲ ਹੁੰਦੀ ਆ, ਜਿਸ ਦੇ ਵਿੱਚੋਂ 11 ਦਬਾਅ ਦੇ ਨਾਲ ਅੱਗੇ ਆ ਕੇ ਜਿਹੜੀਆਂ ਨੀਰੀਆਂ ਸ਼ਾਖਾਵਾਂ ਬਣਦੀਆਂ ਨੇ, ਕਾਫੀ ਪ੍ਰੈਸ਼ਰ ਦੇ ਨਾਲ, ਦਬਾਅ ਦੇ ਨਾਲ, ਉੱਚ ਦਬਾਅ ਦੇ ਨਾਲ ਇੱਥੋਂ ਲਹੂ ਜਿਹੜਾ ਵਾ ਪਾਸ ਹੁੰਦਾ। ਅਤੇ ਜਿਹੜੀਆਂ ਇੱਥੇ ਕਪਿਲਰੀਜ਼ ਬਣ ਰਹੀਆਂ ਨੇ, ਕੇਸ਼ਕਾਵਾਂ ਜਿਹੜੀਆਂ ਬਣ ਰਹੀਆਂ ਨੇ, ਉਹਨਾਂ ਦੀ ਜਿਹੜੀ ਆ ਦੀਵਾਰ ਆ ਬਹੁਤ ਪਤਲੀ ਹੋਣ ਕਰਕੇ ਉਸ ਦੇ ਵਿੱਚੋਂ ਜਿਹੜੇ ਨੇ ਨਾਈਟ੍ਰੋਜਨ ਯੁਕਤ ਜਿਹੜੇ ਪਦਾਰਥ ਨੇ ਇਸ ਦੇ ਵਿੱਚ ਬਾਹਰ ਨਿਕਲ ਜਾਂਦੇ ਨੇ, ਛਣ ਜਾਂਦੇ ਆ। ਆਪਾਂ ਬੇਟਾ ਦੇਖ ਸਕਦੇ ਹਾਂ ਇੱਕ ਲਹੂ ਕਿਵੇਂ ਵਹਿੰਦਾ ਵੂਮਨ ਕੈਪਸੂਲ ਦੇ ਵਿੱਚੋਂ। ਇਸ ਦੇ ਵਿੱਚ ਦੇਖੋ ਜਿਹੜੀ ਅੰਦਰ ਲਹੂ ਲੈ ਕੇ ਆ ਰਹੀ ਆ ਉਹ ਏਫਰੈਂਟ ਆਰਟਰੀਓਲ ਕਹਿੰਦੇ ਆ ਇਹਨੂੰ, ਗੁਰਦਾ ਧਮਣੀ ਦੇ ਇੱਕ ਹਿੱਸਾ ਕਹਿ ਦਿੰਦੇ ਹਾਂ, ਅਤੇ ਵਾਪਸ ਜਿਹੜੀ ਜਾ ਰਹੀ ਆ ਉਹ ਗੁਰਦਾ ਸ਼ਿਰਾ ਦੇ ਇਕਾਈ ਦੇ ਵੱਲ ਨੂੰ ਜਾਊਗੀ। ਠੀਕ ਹੈ ਜੀ। ਇਸ ਸਾਰੇ ਸਮੇਂ ਦੇ ਦੌਰਾਨ ਇੱਥੋਂ ਜਿਹੜੇ ਨੇ ਨਾਈਟ੍ਰੋਜਨ ਯੁਕਤ ਪਦਾਰਥ ਜਿਹੜੇ ਨੇ ਫਿਲਟਰ ਹੋ ਕੇ ਬੋਮਨ ਕੈਪਸੂਲ ਤੋਂ ਇਸ ਦੇ ਨਲੀ ਨੁਮਾ ਜਿਹੜੀ ਹੈਗੀ ਅਵਲੇਮੇਦਾਰ ਨਲੀ ਦੇ ਵਿੱਚ, ਜਿਹਨੂੰ ਅਸੀਂ ਟੋਟਲ ਨੈਫਰੋਨ ਕਹਿ ਦਿੰਦੇ ਹਾਂ, ਉਸ ਦੇ ਵਿੱਚ ਦਾਖਲ ਹੋ ਜਾਂਦੇ ਹਨ। ਜੀ ਸਰ, ਅਸੀਂ ਚਾਹੁੰਦੇ ਹਾਂ ਕਿ ਜਿਵੇਂ ਤੁਸੀਂ ਦੱਸਿਆ ਕਾਫੀ ਤਫਸੀਲ ਦੇ ਵਿੱਚ ਜੋ ਨੈਫਰੋਨ ਦੇ ਬਾਰੇ ਤੁਸੀਂ ਜਾਣਕਾਰੀ ਦਿੱਤੀ ਹੈ, ਪਿਆਰੇ ਵਿਦਿਆਰਥੀਓ, ਅੱਜ ਤੁਹਾਨੂੰ ਇਸ ਜਾਣਕਾਰੀ ਨੂੰ ਹੋਰ ਜ਼ਿਆਦਾ ਤਫਸੀਲ ਦੇ ਨਾਲ ਦੱਸਣ ਲਈ ਸਾਡੇ ਕੋਲ ਸਾਡੇ ਸਤਿਕਾਰਯੋਗ ਸਰਦਾਰ ਜਸਵੀਰ ਸਿੰਘ ਜੀ, ਉਹ ਇੱਕ ਵਰਕਿੰਗ ਮਾਡਲ ਵੀ ਉਹ ਤੁਹਾਡੇ ਵਾਸਤੇ ਲੈ ਕੇ ਆਏ ਨੇ, ਜਿਸ ਦੇ ਰਾਹੀਂ ਜੋ ਹੈ ਉਹ ਨੈਫਰੋਨ ਔਰ ਗੁਰਦੇ ਬੇਟਾ, ਅਸੀਂ ਕੋਸ਼ਿਸ਼ ਕੀਤੀ ਆ ਵੀ ਇੱਕ ਨੈਫਰੋਨ ਦੀ ਜਿਹੜੀ ਆ ਨਕਲ ਤਿਆਰ ਕੀਤੀ ਜਾ ਸਕੇ। ਜਿਵੇਂ ਆਪਾਂ ਇੱਥੇ ਦੇਖ ਰਹੇ ਹਾਂ ਵੀ ਬੋਮੈਨਸ ਕੈਪਸੂਲ ਇੱਕ ਕੱਪ ਨੁਮਾ ਕੀਪ ਨੁਮਾ ਜਿਹੜਾ ਆਕਾਰ ਆਕ੍ਰਿਤੀ ਹੁੰਦੀ ਆ, ਜਿਸ ਦੇ ਵਿੱਚ ਇੱਕ ਸਾਈਡ ਤੋਂ ਮੰਨ ਲਓ ਇਹ ਗੁਰਦਾ ਧਮਣੀ ਆ, ਇਸ ਦੇ ਵੱਲੋਂ ਜਿਹੜਾ ਵਾ ਲਹੂ ਜਿਹੜਾ ਵਾ ਇਸ ਸਾਈਡ ਤੋਂ ਇਸ ਬੋਮਨ ਕੈਪਸੂਲ ਦੇ ਵਿੱਚ ਦਾਖਲ ਹੋ ਜਾਣਾ। ਆਪਾਂ ਲਹੂ ਨੂੰ ਦਾਖਲ ਕਰਕੇ ਦੇਖਦੇ ਹਾਂ, ਲਹੂ ਆ ਰਿਹਾ ਇਸ ਦੇ ਅੰਦਰ, ਇਸ ਦੇ ਵਿੱਚੋਂ ਫਿਲਟਰ ਹੋ ਕੇ ਜਿਹੜਾ ਵਾਪਸ ਨਿਕਲਣਾ ਸ਼ੁਰੂ ਹੋ ਚੁੱਕਿਆ, ਇੱਧਰ ਦੇਖ ਰਹੇ ਹੋ ਤੁਸੀਂ। ਅਤੇ ਬਿਲਕੁਲ ਇਸ ਕੀਪ ਦੇ ਵਿੱਚ ਦੇਖੋ ਜਗੇ ਤਾਂ ਸਾਨੂੰ ਨਜ਼ਰ ਆ ਰਿਹਾ ਵੀ ਕੁਛ ਦਰਵ ਜਿਹੜਾ ਵਾ ਹੇਠਾਂ ਫਿਲਟਰ ਹੋ ਕੇ ਇਸ ਦੇ ਵਿੱਚ ਇਕੱਠਾ ਹੋਣ ਲੱਗ ਗਿਆ, ਜਿਹੜਾ ਇਸ ਨੈਫਰੋਨ ਦੇ ਸਾਰੀ ਜਿਹੜੀ ਆ ਵਲੇਵੇਂਦਾਰ ਨਲੀ ਦੇ ਵਿੱਚ ਦੇ ਅਲੱਗ ਅਲੱਗ ਭਾਗ ਜਿਹੜੇ ਨੇ ਇਸ ਦੇ ਵਿੱਚ ਦੀ ਨਿਕਲਦਾ ਹੋਇਆ ਵਾਪਸ ਜਿਹੜਾ ਇੱਕ ਕਲੈਕਟਿੰਗ ਟਿਬਿਊਲ ਦੇ ਵਿੱਚ ਇਕੱਠਾ ਹੋ ਜਾਂਦਾ, ਅਤੇ ਇਹ ਸਾਰੇ ਕਲੈਕਟਿੰਗ ਟਿਬਿਊਲਸ ਇਕੱਠੀਆਂ ਹੋ ਕੇ ਇੱਕ ਯੂਰੇਟਰ ਬਣਾ ਦਿੰਦੀਆਂ ਨੇ, ਮੂਤਰ ਮਾਰਗ ਬਣਾ ਦਿੰਦੀਆਂ ਨੇ, ਮੂਤਰ ਵਹਿਣੀਆਂ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ। ਸੋ ਦੇਖਿਆ ਤੁਸੀਂ ਪਿਆਰੇ ਵਿਦਿਆਰਥੀਓ, ਕਿੰਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਰ ਜੀ ਨੇ ਸਾਨੂੰ ਦੱਸਿਆ ਕਿ ਕਿਸ ਤਰੀਕੇ ਨਾਲ ਜੋ ਹੈ ਗੁਰਦੇ ਫਿਲਟਰੀਕਰਨ ਦੇ ਵਿੱਚ ਆਪਣਾ ਜੋ ਅਹਿਮ ਰੋਲ ਪਲੇ ਕਰਦੇ ਹਨ। ਗੁਰਦਿਆਂ ਦੀ ਜੋ ਕਾਰਜਾਤਮਕ ਇਕਾਈਆਂ ਹਨ ਉਹ ਨੈਫਰੋਨ ਕਹਾਉਂਦੀਆਂ ਹਨ, ਔਰ ਜੋ ਹੈ ਸ਼ੁੱਧ ਖੂਨ ਕਿਸ ਤਰੀਕੇ ਨਾਲ ਜੋ ਹੈ ਗੁਰਦਿਆਂ ਨੂੰ ਸਪਲਾਈ ਹੁੰਦਾ, ਫਿਰ ਗੁਰਦੇ ਜਿਹੜੇ ਹੈਗੇ ਆਪਣਾ ਜਿਹੜਾ ਰੋਲ ਹੈ ਆਪਣੀ ਭੂਮਿਕਾ ਨਿਭਾਉਂਦੇ ਹੋਏ ਸਰੀਰ ਦੇ ਵਿੱਚੋਂ ਜੋ ਵਾਧੂ ਫੋਕਟ ਪਦਾਰਥ ਹਨ ਉਹਨਾਂ ਨੂੰ ਬਾਹਰ ਕੱਢਣ ਦੀ ਜੋ ਹੈ ਉਹ ਡਿਊਟੀ ਜਿਹੜੀ ਹੈ ਉਹ ਨਿਭਾਉਂਦੇ ਹਨ। ਹਾਂਜੀ। ਇਸ ਤੋਂ ਬਾਅਦ ਸਰ ਅਸੀਂ ਜਾਣਨਾ ਚਾਹਾਂਗੇ ਕਿ ਅੱਜ ਕੱਲ੍ਹ ਇੱਕ ਪ੍ਰੋਸੈਸ ਚੱਲੀ ਹੈ ਜਿਸ ਨੂੰ ਡਾਇਲਸਿਸ ਦੀ ਪ੍ਰੋਸੈਸ ਆਖਿਆ ਜਾਂਦਾ ਹੈ, ਬਨਾਉਟੀ ਗੁਰਦਾ ਜੋ ਹੈ ਉਸ ਦੇ ਬਾਰੇ ਵੀ ਸਾਨੂੰ ਥੋੜ੍ਹੀ ਜਿਹੀ ਜਾਣਕਾਰੀ ਜ਼ਰੂਰ ਦਿਓ। ਹਾਂਜੀ ਸਰ, ਬਨਾਉਟੀ ਗੁਰਦਾ, ਕਈ ਵਾਰ ਕੀ ਹੁੰਦਾ ਕਿਸੇ ਇਨਸਾਨ ਦੇ ਸਰੀਰ ਦੇ ਵਿੱਚ ਕੋਈ ਇਨਫੈਕਸ਼ਨ ਫੈਲ ਜਾਂਦੀ ਆ ਜੀ, ਜਿਹੜੀ ਸਿੱਧੀ ਦੀ ਸਿੱਧੀ ਜਿਹੜੀ ਉਹਦੇ ਗੁਰਦਿਆਂ ਦੇ ਉੱਪਰ ਅਸਰ ਪਾਉਂਦੀ ਆ। ਗੁਰਦਿਆਂ ਦੀ ਜਿਹੜੀ ਕਾਰਜਾਤਮਕ ਇਕਾਈ ਆ ਨੈਫਰੋਨ, ਉਸਦੇ ਜਿਹੜੀ ਕਾਰਜ ਨੂੰ ਪ੍ਰਭਾਵਿਤ ਕਰਦੀ ਆ। ਮਤਲਬ ਕੀ ਆ, ਉਹ ਸਾਡੇ ਲਹੂ ਨੂੰ ਉਨੀ ਚੰਗੀ ਤਰ੍ਹਾਂ ਫਿਲਟਰ ਕਰਕੇ ਉਸ ਦੇ ਵਿੱਚੋਂ ਫਾਲਤੂ ਜਿਹੜੇ ਨਾਈਟ੍ਰੋਜਨ ਯੁਕਤ ਪਦਾਰਥ ਨੇ ਉਹਨਾਂ ਨੂੰ ਬਾਹਰ ਨਹੀਂ ਕਰ ਸਕਦੀ। ਜਾਂ ਕਈ ਵਾਰ ਕੋਈ ਐਕਸੀਡੈਂਟ ਹੋ ਜਾਂਦਾ, ਸੱਟ ਵੱਜ ਜਾਂਦੀ ਆ, ਤਾਂ ਉਸਦੇ ਕਰਕੇ ਵੀ ਜਿਹੜੀ ਆ ਉਹਨਾਂ ਦੇ ਅੰਦਰ ਨੈਫਰੋਨ ਦੇ ਅੰਦਰ ਸੋਜਿਸ਼ ਆ ਜਾਂਦੀ ਆ, ਤਾਂ ਵੀ ਜਿਹੜੀ ਆ ਗੁਰਦੇ ਸਾਡੇ ਸਹੀ ਕੰਮ ਕਰਨਾ ਛੱਡ ਦਿੰਦੇ ਨੇ। ਜਾਂ ਗੁਰਦਿਆਂ ਨੂੰ ਦੇ ਵਿੱਚ ਲਹੂ ਹੀ ਰੁਕ ਜਾਂਦਾ ਹੈ, ਬਲੋਕੇਜ ਆ ਜਾਂਦੀ ਆ ਕੋਈ, ਉਸਦੇ ਕਰਕੇ ਜਿਹੜੀ ਗੁਰਦਿਆਂ ਦੀ ਕਿਰਿਆ ਘੱਟ ਜਾਂਦੀ ਆ। ਅਤੇ ਜੇਕਰ ਗੁਰਦਿਆਂ ਦੀ ਕਿਰਿਆ ਘੱਟ ਰਹੀ ਆ ਤਾਂ ਸਾਨੂੰ ਇਹ ਸਮਝ ਜਾਣਾ ਚਾਹੀਦਾ ਵੀ ਸਾਡੇ ਸਰੀਰ ਦੇ ਵਿੱਚ ਜ਼ਹਿਰੀਲੇ ਵਾਧੂ ਪਦਾਰਥ ਜਿਹੜੇ ਨੇ ਉਹਨਾਂ ਦੀ ਮਾਤਰਾ ਲਗਾਤਾਰ ਵੱਧ ਰਹੀ ਆ, ਜਿਸ ਦੇ ਨਾਲ ਜੇ ਇਹਨਾਂ ਦਾ ਸਹੀ ਉਪਚਾਰ ਨਾ ਕੀਤਾ ਜਾਵੇ, ਇਲਾਜ ਨਾ ਮੌਕੇ 'ਤੇ ਦਿੱਤਾ ਜਾਵੇ, ਤਾਂ ਕੀ ਹੋ ਸਕਦਾ ਵਾ, ਮੌਤ ਵੀ ਹੋ ਸਕਦੀ ਆ।
ਸਰ ਜਿਵੇਂ ਤੁਸੀਂ ਦੱਸਿਆ ਕਿ ਜ਼ਹਿਰੀਲੇ ਜਿਹੜੇ ਵਾਧੂ ਪਦਾਰਥ ਨੇ ਜਦੋਂ ਉਹਨਾਂ ਦੀ ਮਾਤਰਾ ਵੱਧ ਜਾਂਦੀ ਹੈ ਤਾਂ ਗੁਰਦਿਆਂ ਦੀ ਜਿਹੜੀ ਕਾਰਜਕਾਲ ਦੀ ਸਮਰੱਥਾ ਹੈ ਉਹ ਵੀ ਘੱਟ ਜਾਂਦੀ ਹੈ। ਹਾਂਜੀ ਸਰ, ਮੈਂ ਇੱਕ ਸਰ ਤੁਹਾਡੇ ਕੋਲ ਜਾਣਨਾ ਚਾਹਾਂਗਾ ਕਿ ਅੱਜ ਕੱਲ੍ਹ ਬੜਾ ਰੁਝਾਨ ਹੈ ਨਸ਼ਿਆਂ ਦਾ, ਬੜਾ ਰੁਝਾਨ ਹੈ ਨਸ਼ੀਲੇ ਪਦਾਰਥ ਜੋ ਜਿਨ੍ਹਾਂ ਦਾ ਇਨਸਾਨ ਸੇਵਨ ਕਰ ਰਹੇ ਹਨ, ਜੋ ਕਿ ਬਹੁਤ ਮੰਦਭਾਗੀ ਔਰ ਮਾੜੀ ਗੱਲ ਹੈ। ਕੀ ਨਸ਼ੀਲੇ ਪਦਾਰਥਾਂ ਦੇ ਨਾਲ ਵੀ ਜੋ ਹੈ ਗੁਰਦਿਆਂ ਦੀ ਕਾਰਜਾਤਮਕ ਜਿਹੜੀ ਪ੍ਰਣਾਲੀ ਹੈ ਜਾਂ ਉਹਨਾਂ ਦੀ ਕਾਰਜਕਾਲ ਦੀ ਸਮਰੱਥਾ ਉਸਦੇ ਉੱਪਰ ਕੋਈ ਮਾੜੇ ਪ੍ਰਭਾਵ ਪੈਂਦੇ ਹਨ, ਉਸਦੇ ਬਾਰੇ ਵੀ ਤੁਹਾਨੂੰ? ਜੀ ਸਰ, ਬਹੁਤ ਵਾਜਬ ਗੱਲ ਕਰੀ ਆ ਤੁਸੀਂ। ਸਾਡੀ ਜਿਹੜੀ ਨਵੀਂ ਪੀੜ੍ਹੀ ਆ, ਖਾਸ ਕਰਕੇ ਸਾਡੇ ਵਿਦਿਆਰਥੀ, ਇਹਨਾਂ ਨੂੰ ਸੁਚੇਤ ਰਹਿਣਾ ਚਾਹੀਦਾ ਵੀ ਕਿਸੇ ਵੀ ਕਿਸਮ ਦਾ ਨਸ਼ਾ ਸਾਡੇ ਲਈ ਕੋਈ ਫਾਇਦਾ ਨਹੀਂ ਕਰਨ ਵਾਲਾ। ਸਾਡੇ ਸਰੀਰ ਦੇ ਵਿੱਚ ਕਿਸੇ ਨਾ ਕਿਸੇ ਅੰਗ ਨੂੰ ਉਹ ਖਰਾਬ ਹੀ ਕਰੂਗਾ। ਜਿਵੇਂ ਸ਼ਰਾਬ ਦਾ ਸੇਵਨ ਹੋ ਗਿਆ ਜਾਂ ਹੋਰ ਕਿਸੇ ਵੀ ਕਿਸਮ ਦੇ ਨਸ਼ੇ ਜਿਹੜੇ ਨੇ, ਉਹ ਜਿਹੜੇ ਨੇ ਸਾਡੇ ਸਰੀਰ ਨੂੰ ਨੁਕਸਾਨ ਹੀ ਪਹੁੰਚਾਉਂਦੇ ਹਨ, ਉਹਨਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਹੁਣ ਜੋ ਅਸੀਂ ਬਣਾਉਟੀ ਗੁਰਦੇ ਦੇ ਬਾਰੇ ਅੱਗੇ ਗੱਲ ਕਰਨ ਲੱਗੇ ਹਾਂ, ਬਣਾਉਟੀ ਗੁਰਦਾ ਹੁੰਦਾ ਕੀ ਹੈ? ਵੈਸੇ ਇੱਕ ਗੁੰਝਲਦਾਰ ਯੰਤਰ ਆ, ਜਿਹੜੀ ਇੱਕ ਖਾਸ ਤਰ੍ਹਾਂ ਦੀ ਵਿਧੀ ਜਿਹੜੀ ਆ, ਜਿਹਨੂੰ ਅਸੀਂ ਡਾਇਲਸਿਸ ਕਹਿੰਦੇ ਹਾਂ, ਉਸ ਦੇ ਦੁਆਰਾ ਮਰੀਜ਼ ਦੇ ਵਿੱਚੋਂ ਨਾਈਟ੍ਰੋਜਨੀ ਫਾਲਤੂ ਪਦਾਰਥ ਲਹੂ ਵਿੱਚੋਂ ਕੱਢਣ ਦਾ ਇੱਕ ਤਰੀਕਾ ਜ਼ਰੀਆ ਬਣਿਆ ਜਾਂਦਾ। ਬਣਾਉਟੀ ਗੁਰਦਿਆਂ ਦੇ ਵਿੱਚ ਬਹੁਤ ਸਾਰੀਆਂ ਨਲੀਆਂ ਹੁੰਦੀਆਂ ਨੇ, ਜਿਹੜੀ ਨਕਲ ਕਿਸ ਦੀ ਕਰ ਰਹੀਆਂ ਨੇ, ਇੱਕ ਨੈਫਰੋਨ ਦੀ ਹੀ ਨਕਲ ਕਰ ਰਹੀਆਂ ਨੇ, ਜਿਨ੍ਹਾਂ ਦੀ ਕੰਧ ਚੋਣਵੀਂ ਪਾਰਗਮਨ ਝਿੱਲੀ ਦੇ ਨਾਲ ਟਕੀ ਹੁੰਦੀ ਆ, ਜਿਸ ਦੇ ਵਿੱਚੋਂ ਕੁਝ ਖਾਸ ਪਦਾਰਥ ਜਿਹੜੇ ਨੇ ਇੱਕ ਤੋਂ ਦੂਜੇ ਪਾਸੇ ਪ੍ਰਸਰਿਤ ਹੋ ਸਕਦੇ ਆ। ਪਿਆਰੇ ਬੱਚਿਓ, ਤੁਹਾਡੀ ਸਕਰੀਨ ਦੇ ਉੱਪਰ ਇਸ ਵੇਲੇ ਇੱਕ ਐਨੀਮੇਟਡ ਡਾਇਲਿਜ਼ਿੰਗ ਮਸ਼ੀਨ ਦੀ ਜਿਹੜੀ ਆ ਪੇਸ਼ਕਾਰੀ ਕੀਤੀ ਜਾ ਰਹੀ ਆ। ਜੇ ਆਪਾਂ ਦੇਖੀਏ ਮਰੀਜ਼ ਦੇ ਬਾਂਹ ਦੇ ਵਿੱਚੋਂ, ਇਸ ਜਗ੍ਹਾ ਦੇ ਵਿੱਚੋਂ ਲਹੂ ਜਿਹੜਾ ਹੈਗਾ ਵਾ ਬਾਹਰ ਕੱਢਿਆ ਜਾ ਰਿਹਾ, ਠੀਕ ਹੈ ਜੀ, ਅਤੇ ਇੱਕ ਲਹੂ ਪੰਪ ਦੁਆਰਾ ਇਹ ਲਹੂ ਬਾਹਰ ਖਿੱਚਿਆ ਜਾ ਰਿਹਾ, ਜਿਸ ਦੇ ਵਿੱਚ ਅੱਗੇ ਜਾ ਕੇ ਇੱਕ ਨਾ ਜੰਮਣ ਵਾਲਾ ਲਹੂ ਨੂੰ ਜੇ ਸਰੀਰ ਦੇ ਵਿੱਚ ਚੱਲ ਰਿਹਾ ਸਾਡੀਆਂ ਵਹਿਣੀਆਂ ਦੇ ਵਿੱਚ, ਉਹਨਾਂ ਟਾਈਮ ਨਹੀਂ ਜੰਮਦਾ। ਜਿਵੇਂ ਹੀ ਬਾਹਰ ਨਿਕਲਦਾ ਤਾਂ ਇਹਦੇ ਅੰਦਰ ਇੱਕ ਕੁਦਰਤੀ ਵਰਤਾਰਾ ਹੁੰਦਾ ਜਿਹੜਾ ਇਹਨੂੰ ਜਮਾ ਦਿੰਦਾ, ਉਹ ਮਿਲਾ ਕੇ ਵੀ ਇਹ ਬਾਹਰ ਨਿਕਲਿਆ ਤਾਂ ਜੰਮੇ ਨਾ, ਇੱਕ ਖਾਸ ਤਰ੍ਹਾਂ ਦੇ ਮਸ਼ੀਨ ਦੇ ਵਿੱਚ ਦੀ ਪਾਰ ਕੀਤਾ ਜਾਂਦਾ, ਜਿਹਦੇ ਵਿੱਚ ਬਹੁਤ ਗਿਣਤੀ ਦੇ ਵਿੱਚ ਜਿਹੜੀਆਂ ਨੇ ਨਲੀਆਂ ਹੁੰਦੀਆਂ ਨੇ, ਜਿਸ ਦੇ ਵਿੱਚੋਂ ਯੂਰੀਆ, ਯੂਰਿਕ ਐਸਿਡ ਵਗੈਰਾ ਬਾਹਰ ਨਿਕਲਦਾ, ਠੀਕ ਹੈ ਜੀ, ਅਤੇ ਉਹ ਤੋਂ ਬਾਅਦ ਸ਼ੁੱਧ ਹੋਇਆ ਲਹੂ ਜਿਹੜਾ ਵਾ ਦੁਬਾਰਾ ਫਿਰ ਕਿਹਦੇ ਵਿੱਚ ਭੇਜ ਦਿੱਤਾ ਜਾਂਦਾ ਵਾ, ਪੇਸ਼ੈਂਟ ਦੇ ਵਿੱਚ, ਮਰੀਜ਼ ਜਿਹੜਾ ਹੈਗਾ। ਹਾਂਜੀ, ਅਤੇ ਇਸ ਤੋਂ ਬਾਅਦ ਇੱਕ ਕਿਰਿਓਸਟੀ ਵਾਲਾ ਪ੍ਰਸ਼ਨ ਆ ਬੇਟਾ, ਕੀ ਤੁਸੀਂ ਜਾਣਦੇ ਹੋ ਕਿ ਇੱਕ ਤੰਦਰੁਸਤ ਵਿਅਕਤੀ ਜਿਹੜਾ ਹੈ ਉਸਦੇ ਗੁਰਦੇ ਜਿਹੜੇ ਨੇ ਪ੍ਰਤੀ ਦਿਨ 180 ਲੀਟਰ ਆਰੰਭਿਕ ਫਿਲਟਰੇਟ ਪੈਦਾ ਕਰਦੇ ਹਨ, ਜਿਹੜਾ ਸਾਰੇ ਨੈਫਰਾਨਾਂ ਦੇ ਵਿੱਚੋਂ ਪੈਦਾ ਕੀਤਾ ਜਾਂਦਾ। ਪਰ ਜੇ ਅਸੀਂ ਇਹ ਧਿਆਨ ਨਾਲ ਦੇਖੀਏ ਤਾਂ ਇੱਕ ਦਿਨ ਦੇ ਵਿੱਚ ਅਸੀਂ ਵੱਧ ਤੋਂ ਵੱਧ 1 ਜਾਂ 2 ਲੀਟਰ ਹੀ ਮੂਤਰ ਜਿਹੜਾ ਵਾ ਤਿਆਗਦੇ ਹਾਂ, ਅਜਿਹਾ ਕਿਉਂ? ਇਸਦਾ ਉੱਤਰ ਸਾਡੇ ਜਿਹੜੇ ਫੀਡਬੈਕ ਦੇ ਫੋਰਮ ਨੇ ਉਹਦੇ ਵਿੱਚ ਕਾਇੰਡਲੀ ਜ਼ਰੂਰ ਦੇਣਾ। ਪੌਦਿਆਂ ਦੇ ਵਿੱਚ ਮਲ ਤਿਆਗ, ਅੱਛਾ, ਜਿਹੜਾ ਹੁਣ ਤੱਕ ਸਰ ਤੁਸੀਂ ਦੱਸਿਆ ਹੈ ਉਹ ਸੀਗਾ ਮਨੁੱਖਾਂ ਦੇ ਵਿੱਚ ਮਲ ਤਿਆਗ ਦੀ ਪ੍ਰਣਾਲੀ, ਬਿਲਕੁਲ ਇਸੇ ਤਰੀਕੇ ਨਾਲ ਸਜੀਵਾਂ ਦਾ ਇੱਕ ਦੂਜਾ ਹੈ ਮੰਗ ਜੋ ਪੌਦੇ ਹਨ ਉਹਨਾਂ ਦੇ ਵਿੱਚ ਜੋ ਮਲ ਤਿਆਗ ਹੈ ਉਸਦੇ ਵਾਸਤੇ ਸਾਡੇ ਕੋਲ ਸਕਰੀਨ 'ਤੇ ਤੁਸੀਂ ਦੇਖ ਰਹੇ ਹੋ ਕਿ ਵਾਸ਼ਪ ਉਤਸਰਜਨ ਰਾਹੀਂ ਜੋ ਪੌਦੇ ਹਨ ਮਲ ਤਿਆਗ ਕਰਦੇ ਹਨ। ਔਰ ਵੇਖਿਆ ਹੋਣਾ ਬੇਟਾ ਤੁਸੀਂ ਕਿ ਪੌਦਿਆਂ ਦੇ ਵਿੱਚੋਂ ਉਹ ਗੂੰਦ ਨੁਮਾ ਇੱਕ ਪਦਾਰਥ ਜਿਹਨੂੰ ਰੇਜ਼ਨ ਵੀ ਆਖਿਆ ਜਾਂਦਾ ਉਹ ਨਿਕਲਦਾ ਹੈ, ਔਰ ਕੁਝ ਪੱਤੇ ਹਨ ਜੋ ਝੜ ਜਾਂਦੇ ਨੇ, ਸੁੱਕ ਜਾਂਦੇ ਹਨ, ਉਤਰ ਜ਼ਮੀਨ 'ਤੇ ਡਿੱਗ ਜਾਂਦੇ ਹਨ, ਉਹਨਾਂ ਦੇ ਰਾਹੀਂ ਵੀ ਕੁਝ ਫੋਕਟ ਪਦਾਰਥ ਜੋ ਪੌਦੇ ਆਪਣਾ ਬਾਹਰ ਕੱਢਦੇ ਹਨ, ਔਰ ਉਸ ਦੀਆਂ ਬੂੰਦਾਂ ਉਹ ਵੀ ਮਲ ਤਿਆਗ ਦਾ ਹੀ ਇੱਕ ਹਿੱਸਾ ਹਨ, ਫੋਕਟ ਪਦਾਰਥ ਦੇ ਰੂਪ ਦੇ ਵਿੱਚ ਉਹ ਪੌਦਿਆਂ ਦੇ ਵਿੱਚੋਂ ਬਾਹਰ ਆਉਂਦੇ ਹਨ। ਔਰ ਸਵੇਰ ਦੇ ਸਮੇਂ ਇਹ ਬੂੰਦਾਂ ਨੂੰ ਆਮ ਅਕਸਰ ਵੇਖਿਆ ਜਾ ਸਕਦਾ ਹੈ, ਇਸ ਨੂੰ ਸ਼ਬਨਮ ਦੀਆਂ ਬੂੰਦਾਂ ਵੀ ਆਖਿਆ ਜਾਂਦਾ ਹੈ। ਸੋ ਪੌਦੇ ਜਿਹੜੇ ਹਨ ਉਹ ਚਾਰ ਜੋ ਹੈ ਤਰੀਕਿਆਂ ਦੇ ਨਾਲ ਜਿਹੜਾ ਵਾਸ਼ਪ ਉਤਸਰਜਨ ਆਪਣੇ ਮਲ ਤਿਆਗ ਕਰਦੇ ਹਨ, ਜਿਸ ਦੇ ਵਿੱਚ ਵਾਸ਼ਪ ਉਤਸਰਜਨ, ਰੇਜ਼ਿਨ ਜਾਂ ਗੂੰਦ ਰਾਹੀਂ ਬਾਹਰ ਕੱਢਣਾ, ਸੁੱਕ ਕੇ ਝੜੇ ਪੱਤੇ ਉਸ ਦੀਆਂ ਬੂੰਦਾਂ ਹਨ। ਹਾਂਜੀ ਸਰ, ਕੰਕਲੂਡ। ਸੋ ਅੰਤ ਦੇ ਵਿੱਚ ਪਿਆਰੇ ਵਿਦਿਆਰਥੀ ਔਰ ਬਹੁਤ ਹੀ ਸਤਿਕਾਰਯੋਗ ਸਾਰੇ ਅਧਿਆਪਕ ਸਾਥੀਓ, ਅਸੀਂ ਆਪ ਜੀ ਦੇ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਦੇ ਇਸ ਐਜੂਸੈਟ ਦੇ ਬਹੁਤ ਹੀ ਅਹਿਮ ਲੈਕਚਰ ਨੂੰ ਸੁਣਿਆ, ਔਰ ਉਮੀਦ ਹੈ ਇਸ ਦੇ ਬਾਰੇ ਹੋਰ ਸਾਡੇ ਜਿੰਨੇ ਵੀ ਸਾਇੰਸ ਅਧਿਆਪਕ ਨੇ ਉਹ ਤਫਸੀਲ ਦੇ ਵਿੱਚ ਜਿਹੜੀ ਜਾਣਕਾਰੀ ਹੈ ਆਪਣੇ ਵਿਦਿਆਰਥੀ ਨਾਲ ਸਾਂਝਾ ਕਰਨਗੇ। ਔਰ ਇੱਕ ਜਿਹੜਾ ਮੇਨ ਪੁਆਇੰਟ ਅੱਜ ਤੁਸੀਂ ਸੁਣਿਆ ਕਿ ਜੋ ਨਸ਼ੇ ਹਨ ਉਹ ਅਜਿਹੀਆਂ ਚੀਜ਼ਾਂ ਜਿਨ੍ਹਾਂ ਦੇ ਨਾਲ ਸਾਡਾ ਸਰੀਰ, ਅਸੀਂ ਆਪਣੀ ਜ਼ਿੰਦਗੀ ਦੇ ਨਾਲ ਜਿਨ੍ਹਾਂ ਦੇ ਕਰਕੇ ਸ਼ਰੀਕਾ ਪਾਲਿਆ ਹੋਇਆ ਹੈ, ਸੋ ਸਾਨੂੰ ਅਜਿਹੇ ਕੰਮਾਂ ਤੋਂ ਬਚਣਾ ਚਾਹੀਦਾ ਹੈ। ਸਾਡਾ ਸਰੀਰ ਕੁਦਰਤੀ ਬਹੁਤ ਵੱਡੀ ਦੇਣ ਹੈ, ਬਹੁਤ ਵੱਡੀ ਦਾਤ ਹੈ, ਇਸ ਨੂੰ ਸੰਭਾਲਣ ਲਈ ਆਓ ਸਾਰੇ ਆਪਾਂ ਪ੍ਰਣ ਕਰੀਏ, ਤੰਦਰੁਸਤ ਭੋਜਨ ਲਈਏ, ਉਹ ਭੋਜਨ ਜਿਸਦਾ ਕਿ ਸਰੀਰ ਨੂੰ ਜਿਹੜਾ ਹੈ ਸਾਰਥਕ ਲਾਭ ਹੁੰਦਾ, ਅਜਿਹਾ ਭੋਜਨ ਜਿਹੜਾ ਹੈ ਕਰੀਏ, ਔਰ
ਹਰ ਇੱਕ ਪ੍ਰਣਾਲੀ ਨੂੰ ਸਮੇਂ ਸਮੇਂ ਦੇ ਨਾਲ ਜਿਹੜਾ ਹੈ ਉਹ ਅੰਜਾਮ ਤੱਕ ਲੈ ਕੇ ਆਈਏ ਤਾਂ ਜੋ ਆਪਾਂ ਲੰਮੀ ਉਮਰ ਭੋਗ ਸਕੀਏ, ਤੰਦਰੁਸਤ ਉਮਰ ਭੋਗ ਸਕੀਏ, ਕਿਉਂਕਿ ਤੰਦਰੁਸਤ ਮਨੁੱਖ ਹੀ ਤੰਦਰੁਸਤ ਸਮਾਜ ਦੀ ਜੋ ਹੈ ਰਚਨਾ ਕਰ ਸਕਦਾ ਹੈ। ਇਸ ਦੇ ਨਾਲ ਹੀ ਅੰਤ ਦੇ ਵਿੱਚ ਆਪ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ। ਬਹੁਤ ਬਹੁਤ ਧੰਨਵਾਦ। ਥੈਂਕਸ।